التماس دعا برائے معرفت حجت خدا. بسم اللہ الرحمن الرحیم. اللہم کل ولی کل حجت ابن الحسن علیہ السلام صلواتو کا علیہ وعلا آبائے فی حاضر ساعت وفی کل ساعا ولیم وحافظم وقائدم وناصرم ودلیلم وعینا حتا تسکنہو ارزا کا توعا و تو مت آہو فیحا طویلا. یا ربا صلی اللہ محمد و آل محمد و اجل فرجا قائم آل محمد. اے میرے رحمان و رحیم اللہ، اے حنان و منان اللہ، اے علی و اے عظیم اللہ، اے سمیع و اے بصیر اللہ، اے اول و اے آخر اللہ، اے ظاہر و اے باطن اللہ، اے ذوالجلال والاکرام اللہ، اے علا کل شائن قدیر اللہ، اے حسنین شریفین نیرین نورین جنت دی سرداری عطا کرن والے اللہ، اے مومن دی قبر چلی ابن ابی طالب علیہ السلام دی کرسی لوان والے اللہ، اے میسم تمار نو سولی تے بھی سکون عطا کرن والے اللہ، اے حضرت بلال دی آوازی طلوع شمس دا نظام رکھن والے اللہ، اے شہنشاہاں دے شہنشاہ اللہ، اے بادشاہاں دے بادشاہ اللہ، اے سب تو زیادہ معاف کرن والے اللہ، اے سب تو زیادہ عطا کرن والے اللہ، اے سب تو زیادہ جلد راضی ہو جان لے اللہ. الہی اپنی عظمت دا واسطے ہی ساڑھے بارویں امام علیہ السلام دے ظہوری تاجیل فرما. اللہ قائم دا ہنے ظہور فرما. کوشش کرو ہر بندہ آمین اکسی بہت بڑی دعا منگ ریا. الہی بقیت اللہ العظم، حجاب اللہ العظم، سر اللہ العظم ساڑے وقت دے امام دے ظہوری تاجیل فرما. بنیاں نے مجلس دے توفیقات اچ، صحت اچ، رزق اچ، عزت اچ اللہ بے بہا اضافہ فرما. بالخصوص میرے پیارے بھائی ڈاکٹر عامر عباس دی اللہ زندگی دراز فرما. میرے بہت ہی پیارے انکل لیاقت حسین دی اللہ زندگی دراز فرما. بنیاں دے جتنے بھی مرحومین اس دنیا تو چلے گئے اللہ سب دے درجات بلند فرما. اے ذکر دا ثواب اللہ انہاں دے مرحومین دے روح تک پہنچا. حاضرین دے اللہ کبیرہ صغیرہ گناہ معاف فرما. ناظم ممبر میرے پیارے بھائی دی، ساؤنڈ والے بھائی دی، لائیو والے بھائیاں دی اللہ ڈیوٹی قبول فرما. مستورات سڑیاں ماما بہناں دے اللہ پردے سلامت فرما. جتنیاں دعاواں مومنین نے بانیاں دے ذمہ لائیاں یا میرے ذمہ، اللہ سب دیاں دعاواں مستجاب فرما. مجلس عزائج بانیان دے ویڑے چ کوئی مومن بیمار ہے تا اللہ شفا عطا فرما. بے اولاد نو اللہ ماتمی بیٹھا عطا فرما. پاکستان دی، مسلمانہ دی، آزاداری دی اور پارا چنار دے مسلمانہ دی اللہ محافظت فرما. میرے پیارے انکل نوشیر علی دی اللہ زندگی دراز فرما. میرے پیارے بھائی ملک حسنین رضا دی اللہ زندگی دراز فرما. ڈھیر ساری دعاواں مومنین نے ذمہ لائیں، اللہ سب دی دعاواں مستجاب فرما. اللہ انہاں لوگاں نو اس سال کربلا مولا دی زیارت نصیب فرما. بزرگاں دا سایہ اللہ جواناں دے سر تے صدا قائم فرما. پہلی اور آخری دعا اللہ سخیئیں کریمیں لجپالیں شہنشاہیں اللہ کربلا دے وارث دے ظہوری تاجیل فرما. صلوات ایک ایسی تلاوت فرماؤ جو ساریاں دعاواں مستجاب ہو جاؤں. فرمان ہے معصومین علیہ السلام دا، صادق بادشاہ پہ فرمان دے، لوگو یاد رکھیا ہے جڑا بندہ ساڑی مجلس عزائج آ کے بلند آواز نال، کھلے دل نال اور خلوص نیت نال بندہ درود پڑے چا، اس بندے دے رزق وچ کدی کمی نہیں ہو سکدی. بسم اللہ. الحمدللہ وعدہ وفا ہو گیا، حکم آئی جناب لیاقت حسین دا تو حاضری ضروری آئی.
ਸ਼ਬੀਰ ਬਾਦਸ਼ਾਹ ਦੇ ਮਿੰਬਰ 'ਤੇ ਆ ਕੇ ਅਜ਼ੀਮ ਮਜ਼ਾਦਾਰਾਂ ਦੇ ਚਿਹਰਿਆਂ ਦੀ ਜ਼ਿਆਰਤ ਨਸੀਬ ਹੋ ਗਈ। ਮੈਂ ਵੇਖ ਰਹੀ ਹਾਂ ਬੜਾ ਸੋਹਣਾ ਮਾਹੌਲ ਹੈ ਮਜਲਿਸ-ਏ ਅਜ਼ਾ ਦਾ, ਔਰ ਇੱਜ਼ਤਦਾਰ ਮੇਰੇ ਮੌਲਾ ਦੇ ਇੱਜ਼ਤਦਾਰ ਮਜਲਿਸ-ਏ ਤਸ਼ਰੀਫ ਫਰਮਾਓ, ਅੱਲਾ ਸਭ ਦਾ ਟੁਰਾਇਆ ਕਬੂਲ ਫਰਮਾਓ। ਮਜਲਿਸ-ਏ ਅਜ਼ਾ ਹੈ, ਬਾਰਗਾਹ ਹੈ, ਜ਼ਿਕਰ ਹੈ ਮੇਰੇ ਬਾਦਸ਼ਾਹਾਂ ਦਾ। ਪਹਿਲੀ ਬਾਤ ਯਾਦ ਰੱਖਿਆ ਹੈ, ਮਜਲਿਸ-ਏ ਅਜ਼ਾ 'ਚ ਕਾਂਡੀਵਾਲ ਵਾਲੇ ਆ, ਇੱਥੇ ਆਉਂਦਾ ਹੀ ਉਹ ਬੰਦਾ ਹੈ ਜਿਸ ਬੰਦੇ ਦਾ ਬੋਲਣ 14 ਦੀ ਜ਼ਾਤ ਨੂੰ ਚੰਗਾ ਲੱਗਦਾ ਹੋ, ਖੁਦਾ ਰਾਜ਼ੀ ਹੋਵੇ। ਤੇ ਇੱਕ ਤਵੀਲ ਸਫ਼ਰ ਕੀਤਾ ਹੈ ਔਰ ਅੱਗੇ ਵੀ ਕਰਨਾ ਹੈ, ਲੇਕਿਨ ਮੇਰਾ ਦਿਲ ਲੱਗਦਾ ਕਿ ਮਜਲਿਸ ਪਾਕ ਪੂਰੀ ਸੁਣਾ ਕੇ ਜਾਵਾਂ। ਇਹ ਸਾਈਡ ਵਾਲੇ ਮੇਰੇ ਮੌਲਾ ਦੇ ਅਜ਼ਾਰ ਇੱਕ ਇੱਕ ਫੁੱਟ ਅੱਗੇ ਨਹੀਂ ਆ ਜਾਂਦੇ, ਦਰਮਿਆਨ ਜਿਹੜੀ ਜਗ੍ਹਾ ਪਈ ਹੈ ਪੁਰ ਹੋ ਜਾ ਸੀ। ਨਿਆਜ਼ ਮੌਲਾ ਤਕਲੀਫ ਦੀ ਮਾਜ਼ਰਤ, ਬਿਸਮਿਲ੍ਲਾ ਕਰਾਂ। ਬਸ ਨੈਨ ਭਾਈ ਅੱਗੇ ਆ ਜਾਓ, ਮਿੰਬਰ ਦੇ ਸਾਹਮਣੇ ਆ ਬੈਠੋ, ਬਿਸਮਿਲ੍ਲਾ। ਜਿਤਨਾ ਰਲ ਕੇ ਬਸ ਉਹ ਮਜਲਿਸ ਪਾਕ ਦੀ ਰੂਹਾਨੀਅਤ ਵੱਧ ਸੀ। ਠੀਕ ਹੈ, ਇੱਕ ਸਲਵਾਤ ਤਿਲਾਵਤ ਫਰਮਾਓ ਮਿਲ ਕੇ। ਥੋੜ੍ਹਾ ਆਵਾਜ਼ ਖੋਲ ਦੇ ਸੋ ਲੈਲਾ, ਥੋੜ੍ਹਾ ਇੱਕੋ ਡਿਲੇ ਕਰਕੇ ਅੱਲਾ ਇੱਜ਼ਤ ਦੇ। ਨਾਰਾ ਤਕਬੀਰ, ਜਿਵੇਂ ਖਾਲਿਕ ਅਕਬਰ ਦਾ ਨਾਮ ਬੋਲਾਂਦਾ ਹੈ, ਜਿਵੇਂ ਅੱਲਾ ਅਕਬਰ ਹੈ, ਹਰ ਬੰਦਾ ਬੋਲੇ ਨਾਰਾ ਤਕਬੀਰ। ਨਾਰਾ ਰਿਸਾਲਾ, ਨਾਰਾ ਰਿਸਾਲਾ, ਨਾਰਾ ਹੈਦਰੀ, ਹਰ ਬੰਦਾ ਬੋਲੇ ਨਾਰਾ ਹੈਦਰੀ। ਜਿਹਦੇ ਹੱਥ ਦਾ ਮਾਲਿਕ ਆਵਾਸ ਹੋਵੇ ਸੀਨੇ ਦਾ ਜ਼ੋਰ ਲਾ ਕੇ ਹੈਦਰੀ, ਹੱਥ ਅਲਮ ਦੀ ਛਬੀ ਬਣਾ ਕੇ ਕੁੱਲੇ ਈਮਾਨ ਬੇਬਹਾ ਨਾਰਾਇਆ ਹੈਦਰੀ। ਮਾਸ਼ਾਅੱਲਾ, ਇਜਾਜ਼ਤ ਹੈ ਜੀ ਜ਼ਿਕਰ ਪਾਕ ਸ਼ੁਰੂ ਕਰੀਏ। ਮਜਲਿਸ-ਏ ਅਜ਼ਾ ਦਾ ਮਾਹੌਲ ਵੇਖ ਕੇ ਔਰ ਮਜਲਿਸ-ਏ ਅਜ਼ਾ ਦੀ ਰੂਹਾਨੀਅਤ ਵੇਖ ਕੇ ਮੇਰਾ ਦਿਲ ਲੱਗਦਾ ਜੋ ਇਸ ਮਜਲਿਸ-ਏ ਅਜ਼ਾ 'ਚ ਮੈਂ ਅਲੀ ਪੜ੍ਹਦੇ ਹਾਂ। ਬਿਸਮਿਲ੍ਲਾ ਕਰਾਂ ਸਹੀ, ਜਨਾਬ ਸੈਯਦਾ ਰਾਜ਼ੀ ਹੋਵੇ ਅਲੀ ਪੜ੍ਹਦੇ ਹਾਂ। ਫਜ਼ਾਇਲ ਸੁਣਨ ਤੋਂ ਪਹਿਲੇ ਬਸ ਇੱਕ ਬਾਤ ਜ਼ਿਹਨ 'ਚ ਰੱਖਣਾ, ਅਲੀ ਅਲੈਹਿ ਸਲਾਮ ਇੱਥੇ ਪੜ੍ਹਦਾ ਪਈਆਂ, ਸਾਰੇ ਮੌਲਾ ਦੇ ਨੌਕਰ ਤਸ਼ਰੀਫ ਫਰਮਾਓ, ਅਲੀ ਅਲੈਹਿ ਸਲਾਮ ਇੱਥੇ ਪੜ੍ਹਦਾ ਪਈਆਂ। ਵੈਸੇ ਹਰ ਜਗ੍ਹਾ 'ਤੇ ਅਲੀ ਅਲੈਹਿ ਸਲਾਮ ਪੜ੍ਹਿਆ ਨਹੀਂ ਜਾ ਸਕਦਾ, ਉਹਦੀ ਵਜ੍ਹਾ ਇਹ ਹੈ ਕਿਉਂਕਿ ਹਰ ਬੰਦੇ ਤੋਂ ਅਲੀ ਬਰਦਾਸ਼ਤ ਨਹੀਂ ਹੁੰਦਾ। ਕਿਆ ਬਾਤ ਹੈ, ਬਿਸਮਿਲ੍ਲਾ ਕਰਾਂ, ਸਾਰੇ ਬੋਲੋ ਹੈਦਰੀ। ਹਰ ਬੰਦੇ ਤੋਂ ਅਲੀ ਬਰਦਾਸ਼ਤ ਨਹੀਂ ਹੁੰਦਾ। ਬਾਤ ਸ਼ੁਰੂ ਹੋ ਗਈ, ਉਹ ਵੰਡ ਕਰੀਏ ਵੀ ਹਾਜ਼ਰ ਕਿਤਨੇ ਬੰਦੇ ਬੈਠੇ, ਗੈਰ ਹਾਜ਼ਰ ਕਿਤਨੇ ਬੰਦੇ ਬੈਠੇ। ਬੜਾ ਹੀ ਖੁਸ਼ਕਿਸਮਤ ਹੋ ਇਨਸਾਨ ਹੈ, ਚਾਚਾ ਬਖਤਾਂ ਲਓ ਇਨਸਾਨ ਹੈ, ਮੁਕਦਰਾਂ ਲਓ ਇਨਸਾਨ ਹੈ, ਨਸੀਬਾਂ ਲਓ ਇਨਸਾਨ ਹੈ, ਇੱਜ਼ਤਦਾਰ ਉਹ ਇਨਸਾਨ ਹੈ। ਕਾਂਡੀਵਾਲ ਵਾਲਿਆ, ਅਮੀਰ ਤਰੀਨ ਉਹ ਬੰਦਾ ਹੈ ਕਿ ਜਿਸ ਬੰਦੇ ਦੇ ਜ਼ਮੀਰ ਦੇ ਮਾਲਿਕ ਦਾ ਨਾਂ ਅਲੀ ਹੈ। ਕਿਆ ਬਾਤ ਹੈ, ਸੈਯਦਾ ਰਾਜ਼ੀ ਹੋਵੇ, ਜਿਸ ਬੰਦੇ ਦੇ ਜ਼ਮੀਰ ਦੇ ਮਾਲਿਕ ਦਾ ਨਾਮ ਅਲੀ ਇਬਨ ਅਬੀ ਤਾਲਿਬ ਅਲੈਹਿ ਸਲਾਮ ਹੈ। ਕੁਛ ਬੰਦੇ ਦੁਨੀਆ ਤੇ ਆਤ ਹੋ ਗਏ, ਹਾਜ਼ਰ ਬੈਠੇ ਹੋ ਜਨਾਬ, ਕੁਛ ਬੰਦੇ ਦੁਨੀਆ ਤੇ ਆਤ ਹੋ ਗਏ। ਬਾਤ ਮੁਕੱਦਰ ਦੀ ਹੈ, ਯਕੀਨਨ ਤੁਸੀਂ ਬਾਤ ਨਾ ਸਮਝੋ ਤਾਂ ਵੱਤ ਗੱਲ ਹੀ ਨਹੀਂ, ਅਗਰ ਸਮਝੋ ਤਾਂ ਫਜ਼ੀਲਤ ਦਾ ਇੱਕ ਠਾਠਾ ਮਰਦ ਹੋਇਆ ਸਮੁੰਦਰ ਇਸ ਸਤਰੇ 'ਚ ਮੌਜੂਦ ਹੈ। ਕੁਛ ਬੰਦੇ ਦੁਨੀਆ 'ਤੇ ਆ ਗਏ, ਬਾਤ ਮੁਕੱਦਰ ਦੀ ਹੈ, ਬੰਦੇ ਦੁਨੀਆ 'ਤੇ ਆ ਗਏ ਲੇਕਿਨ ਅੱਛੇ ਮਾਂ ਬਾਪ ਨਸੀਬ ਨਾ ਹੋਏ। ਜਦੇ ਹੱਥ ਦਾ ਮਾਲਿਕ ਅਬਾਸ ਅਲੈਹਿ ਸਲਾਮ ਹੋ, ਬਿਸਮਿਲ੍ਲਾ ਕਰਾਂ, ਸ਼ਾਮਿਲ ਹੋ ਭਾਈ। ਜਿਵੇਂ ਤੁਹਾਡੀ ਪੂਰੀ ਪੱਟੀ 'ਤੇ ਜਿਵੇਂ ਸ਼ਾਮ ਅਲੀ ਸਹਿਣ ਦਾ ਤਰਸ ਹੈ, ਜਿਵੇਂ ਬੀਬੀ ਦੀ ਅਤਾ ਹੈ, ਜ਼ਰਾ ਆਪਣੇ ਮਿਆਰ 'ਤੇ ਰਹਿਣਾ। ਕੁਛ ਬੰਦੇ ਦੁਨੀਆ 'ਤੇ ਆ ਗਏ, ਬਾਤ ਮੁਕੱਦਰ ਦੀ, ਬੰਦੇ ਦੁਨੀਆ 'ਤੇ ਆ ਗਏ ਲੇਕਿਨ ਅੱਛੇ ਮਾਂ ਬਾਪ ਨਸੀਬ ਨਾ ਹੋਏ। ਔਰ ਕੁਛ ਬੰਦੇ ਦੁਨੀਆ 'ਤੇ ਆ ਵੀ ਗਏ, ਅੱਛੇ ਮਾਂ ਬਾਪ ਵੀ ਨਸੀਬ ਹੋ ਗਏ ਲੇਕਿਨ ਬੰਦਿਆਂ ਨੂੰ ਮੁਸਤਫਾ ਜੈਸਾ ਨਬੀ ਨਸੀਬ ਨਾ ਹੋਏ। ਕਿਆ ਬਾਤ ਹੈ, ਬਿਸਮਿਲ੍ਲਾ ਕਰਾਂ। ਬਿਸਮਿਲ੍ਲਾ ਕਰਾਂ, ਅੱਲਾਹੁ ਅਕਬਰ। ਸਤਰ ਮੁਕੰਮਲ ਕਰੀਏ, ਮੈਂ ਵੇਖ ਰਹੀ ਹਾਂ ਮਜਲਿਸ ਅਜ਼ਾਇਜ ਮੇਰੇ ਜਵਾਨ ਭਾਈ ਬੈਠੇ ਨੇ, ਮੇਰੇ ਬਜ਼ੁਰਗ ਬੈਠੇ ਨੇ। ਜਵਾਨਾਂ ਕੋਲ ਦਾਦ ਹੁੰਦੀ ਹੈ ਔਰ ਬਜ਼ੁਰਗਾਂ ਕੋਲੋਂ ਸਾਦਾਤ ਕੋਲੋਂ, ਮੇਰੇ ਬਜ਼ੁਰਗ ਤੁਹਾਡੇ ਕੋਲ ਹੁੰਦੀ ਹੈ ਦੁਆ।
ਮੈਂ ਦੁਆ ਦੀ ਖਾਤਰ ਹੀ ਆਓ ਸਤਰ ਮੁਕੰਮਲ ਕਰ ਦਿੰਦਾ। ਕੁਛ ਬੰਦੇ ਦੁਨੀਆਂ ਤੇ ਆ ਵੀ ਗਏ, ਹਾਜ਼ਰ ਬੈਠੇ ਹੋ, ਪੜ੍ਹੀਏ ਸਤਰ। ਕੁਛ ਬੰਦੇ ਦੁਨੀਆਂ ਤੇ ਆ ਗਏ, ਬਾਤ ਮੁਕੱਦਰ ਦੀ, ਬੰਦੇ ਦੁਨੀਆਂ ਤੇ ਆ ਗਏ, ਅੱਛੇ ਮਾਂ ਬਾਪ ਨਸੀਬ ਨਾ ਹੋਏ। ਕੁਛ ਬੰਦੇ ਦੁਨੀਆਂ ਤੇ ਆ ਵੀ ਗਏ, ਅੱਛੇ ਮਾਂ ਬਾਪ ਵੀ ਨਸੀਬ ਹੋ ਗਏ। ਉਹ ਬੰਦਿਆਂ ਨੂੰ ਮੁਸਤਫਾ ਜੈਸਾ ਨਬੀ ਵੀ ਮਿਲ ਗਿਆ, ਕਾਂਡੀਵਾਲ ਵਾਲਿਆ ਯਾਦ ਰੱਖਿਆ ਹੈ, ਬੰਦਿਆਂ ਨੂੰ ਉਹ ਇਮਾਮ ਨਸੀਬ ਨਾ ਹੋਇਆ ਜਿਹੜਾ ਕਿਆਮਤ ਵਾਲੇ ਦੇ ਪੁੱਲੇ ਸਰਾਤ ਤੇ ਖਲੋ ਕੇ ਅਲੀ ਸਰਦਾਰ ਜਹੰਨਮ ਨੂੰ ਆਖਸਨ, ਮੁਨਾਫਿਕ ਤੇਰਾ ਹੈ ਮੋਮਿਨ ਮੇਰਾ। ਜਦੇ ਹੱਥ ਦਾ ਮਾਲਿਕ ਅਬਾਸ, ਸਾਰੇ ਬੋਲੋ ਹੈਦਰੀ। ਕਿਆ ਬਾਤ ਹੈ ਭਾਈ, ਤੁਹਾਡੇ ਸੁਣਨ ਦੀ ਕਿਆ ਬਾਤ ਹੈ, ਸੈਯਦਾ ਰਾਜ਼ੀ ਹੋਵੇ, ਮੁਨਾਫਿਕ ਤੇਰਾ ਹੈ ਆਏ ਔਰ ਮੋਮਿਨ ਪੜਾਓ ਮੇਰੇ ਨਾਲ, ਮੋਮਿਨ ਮੇਰੇ। ਤੁਹਾਡੇ ਅਵਲ ਇਮਾਮ ਦੀ ਫਰਮਾਨ ਤਿਲਾਵਤ ਕਰਾਂ, ਜਿਸ ਹਸਤੀ ਦੀ ਫਜ਼ੀਲਤ ਬਿਆਨ ਕਰਦਾ ਪਈ ਹਾਂ ਉਸ ਹਸਤੀ ਦਾ ਫਰਮਾਨ ਪੜ੍ਹ ਦਿੰਦੇ ਹਾਂ, ਕਿਉਂਕਿ ਮੇਰੀ ਪਹਿਲੇ ਵੀ ਕੋਸ਼ਿਸ਼ ਹੁੰਦੀ ਹੈ ਵੀ ਮਿੰਬਰ ਪਾਕ ਤੇ ਆ ਕੇ ਕਬਰ ਹੁਸੈਨ ਅਲੈਹਿ ਸਲਾਮ ਤੇ ਜਿਤਨਾ ਹੋ ਸਕੇ ਪਾਕ ਮਿੰਬਰ ਤੇ ਆ ਕੇ ਜਾਂ ਕੁਰਾਨ ਵਿੱਚ ਪੜ੍ਹਿਆ ਜਾਵੇ ਜਾਂ ਇਮਾਮ ਦਾ ਫਰਮਾਨ ਪੜ੍ਹਿਆ ਜਾਵੇ। ਮੇਰੇ ਬਜ਼ੁਰਗੋ, ਜਾਂ ਕੁਰਾਨ ਪੜ੍ਹਿਆ ਜਾਏ ਜਾਂ ਇਮਾਮ ਦਾ ਫਰਮਾਨ ਪੜ੍ਹਿਆ ਜਾਏ ਜਾਂ ਨਬੀ ਦਾ ਫਰਮਾਨ, ਅੱਲਾ ਦੀ ਕਿਸੇ ਨਾ ਕਿਸੇ ਹੁਜਤ ਦਾ ਫਰਮਾਨ ਜਾਂ ਹਦੀਸ ਪੜ੍ਹੀ ਜਾਏ। ਅੱਜ ਅਗਰ ਜ਼ਾਕਿਰ ਕੁਰਾਨ ਪੜ੍ਹ ਸੀ, ਇਮਾਮ ਦਾ ਫਰਮਾਨ ਪੜ੍ਹ ਸੀ, ਹਦੀਸ ਪੜ੍ਹ ਸੀ, ਤਾਂ ਸਾਹਮਣੇ ਬੈਠਾ ਮਜਮਾ, ਅੱਜ ਅਗਰ ਤੁਸੀਂ ਤਾਇਦ ਕਰ ਸੋ, ਐਸੀਆਂ ਸਤਰਾਂ ਕਬੂਲ ਕਰ ਸੋ ਤਾਂ ਕੱਲ੍ਹ ਵੀ ਪੜ੍ਹੀਆਂ ਜਾ ਸਨ, ਅੱਜ ਅਗਰ ਤੁਸੀਂ ਫਰਮਾਨ ਤੇ ਚੁੱਪ ਕਰ ਜਾ ਸੋ ਤਾਂ ਕੱਲ੍ਹ ਨਾ ਪੜ੍ਹੇ ਜਾ ਸਨ। ਆਓ ਤੁਹਾਨੂੰ ਆਪਣੇ ਅਵਲ ਇਮਾਮ ਦਾ ਇੱਕ ਫਰਮਾਨ ਸੁਣਾ ਦਿਓ। ਮਾਹੌਲ ਪਹਿਲੇ ਵੀ ਬਿਹਤਰ ਹੈ, ਮਜ਼ੀਦ ਮਾਹੌਲ ਬਿਹਤਰ ਹੋ ਜਾ ਸੀ, ਗਰਮੀ ਦੂਰ ਹੋ ਗਈ, ਮੌਸਮ ਠਰ ਗਿਆ, ਤੁਸੀਂ ਠਰ ਵੈਸੋ ਜੋ ਅਲੀ ਪੜ੍ਹਦਾ ਪਏ ਹਾਂ। ਅਵਲ ਇਮਾਮ ਅਲੀ ਇਬਨ ਅਬੀ ਤਾਲਿਬ ਅਲੈਹਿ ਸਲਾਮ ਦਾ ਫਰਮਾਨ ਨੌਂਦਾ ਸਦੀਕ ਦਾ ਸਤਰ ਮਿੰਬਰ ਤੇ ਨਾ ਪੜ੍ਹਿਆ, ਅਲੀ ਬਾਦਸ਼ਾਹ ਫਰਮਾਨੇ, ਲੋਗੋ ਯਾਦ ਰੱਖਿਆ ਹੈ, ਉਸ ਵਕਤ ਤੱਕ ਕਿਸੇ ਬੰਦੇ ਨੂੰ ਮੌਤ ਨਹੀਂ ਆ ਸਕਦੇ ਜਦ ਤੱਕ ਮੈਂ ਅਲੀ ਹੁੰਦੇ ਸਾਹਮਣੇ ਨਾ ਆ ਜਾ। ਹਾਂ ਸਰ ਉਠਾ ਕੇ ਯਾਰ ਆਓ ਆਓ ਫਰਮਾਨ ਮੁਕੰਮਲ ਕਰੀਏ। ਜਿਹਦੇ ਹੱਥ ਦਾ ਮਾਲਿਕ ਅਬਾਸ ਹੋਵੇ, ਉਸ ਵਕਤ ਤੱਕ ਕਿਸੇ ਬੰਦੇ ਨੂੰ ਮੌਤ ਨਹੀਂ ਆ ਸਕਦੇ ਜਦ ਤੱਕ ਮੈਂ ਅਲੀ ਅਲੈਹਿਸ ਸਲਾਮ ਦੇ ਸਾਹਮਣੇ ਨਾ ਜਾਵਾਂ। ਔਰ ਮੌਲਾ ਪੇ ਫਰਮਾਇੰਦੇ ਨੇ ਇਹ ਵੱਖਰੀ ਬਾਤ ਹੈ, ਕਿਵੇਂ ਇਮਾਮ ਪੇ ਫਰਮਾਇੰਦੇ ਨੇ, ਕੋਈ ਮੈਂ ਅਲੀ ਨੂੰ ਵੇਖਣ ਵਾਸਤੇ ਮਰਦਾ ਹੈ, ਕੋਈ ਮੈਂ ਅਲੀ ਨੂੰ ਵੇਖ ਕੇ ਮਰ ਵੈਂਦਾ। ਕਿਆ ਬਾਤ ਹੈ ਭਾਈ, ਕੋਈ ਮੈਂ ਅਲੀ ਨੂੰ ਵੇਖਣ ਵਾਸਤੇ ਮਰਦਾ ਤੇ ਕੋਈ ਮੈਂ ਅਲੀ ਨੂੰ ਆਏ ਗੈਰ ਹਾਜ਼ਰ ਬੰਦੇ ਦਾ ਜ਼ਾਕਿਰ ਸੰਦੀਲਾ ਨਹੀਂ, ਕੋਈ ਮੈਂ ਅਲੀ ਨੂੰ ਵੇਖ ਕੇ ਮਰ ਵੈਂਦਾ। ਇੱਕ ਸਤਰ ਜ਼ਬਾਨ ਤੇ ਆ ਗਈ ਹੈ, ਚਲੋ ਹੁਣ ਆ ਗਈ ਹੈ, ਸਾਈਂ ਦਾ ਫਰਮਾਨ ਹੈ ਜੋ ਮੂੰਹ ਤੇ ਆ ਜਾਏ ਲੁਕਾਉਣਾ ਨਹੀਂ ਚਾਹੀਦਾ। ਚਲੋ ਬਾਤ ਅਗਰ ਜ਼ਬਾਨ ਤੇ ਆ ਗਈ ਹੈ, ਮੈਂ ਪਰਦਾ ਨਹੀਂ ਪੈਂਦਾ, ਰਿਜ਼ਕ ਉਹ ਹੈ ਜਿਹੜਾ ਅੱਠਵੇਂ ਇਮਾਮ ਦੀ ਜੁੱਤੀ ਦੇ ਥੱਲੇ। ਸਤਰ ਆ ਗਈ ਹੈ, ਲਾਈਵ ਚਲਦੀ ਪਈ, ਚਲੋ ਮੈਂ ਕੰਜੂਸੀ ਨਹੀਂ ਕਰਦਾ, ਵੈਸੇ ਵੀ ਅਵਲ ਇਮਾਮ ਦਾ ਫਰਮਾਨ ਹੈ। ਮੌਲਾ ਪੇ ਫਰਮਾਨੇ, ਲੋਗੋ ਕਦੀ ਜ਼ਿੰਦਗੀ ਦੇ ਵਿੱਚ ਹੱਕ ਆਖਣ ਤੂੰ ਚੁੱਪ ਨਾ ਰਵਿਆ ਹੈ। ਮੌਲਾ ਪੇ ਫਰਮਾਨੇ, ਦੋ ਚੀਜ਼ਾਂ ਤੋਂ ਬੰਦੇ ਨੂੰ ਡਰ ਹੁੰਦਾ, ਬੰਦੇ ਹੱਕ ਬਿਆਨ ਨਹੀਂ ਕਰਦੇ, ਬੰਦੇ ਮਜਬੂਰ ਹੋ ਜਾਂਦੇ, ਦੋ ਚੀਜ਼ਾਂ ਤੋਂ ਬੰਦੇ ਨੂੰ ਡਰ ਹੁੰਦਾ। ਪਹਿਲਾ ਡਰ ਬੰਦਿਆਂ ਨੂੰ ਇਹ ਖਾ ਗਿਆ ਵੀ ਰਿਜ਼ਕ ਵਿੱਚ ਕਮੀ ਨਾ ਹੋ ਜਾਵੇ, ਰਾਜ਼ਕ ਅੱਲਾ ਆਪ ਹੈ ਨਾ ਸਹੀਂ, ਰਿਜ਼ਕ ਵਿੱਚ ਕਮੀ ਨਾ ਹੋ ਜਾਵੇ। ਦੂਸਰਾ ਬੰਦਿਆਂ ਨੂੰ ਡਰ ਖਾ ਗਿਆ ਮੌਤ ਤੇ ਜਲਦੀ ਨਾ ਹੋ ਜਾਵੇ, ਲੇਕਿਨ ਇਮਾਮ ਪੇ ਫਰਮਾਉਂਦੇ ਲੋਗੋ ਹੱਕ ਆਖਣ ਤੂੰ ਚੁੱਪ ਨਾ ਰਵਿਆ ਹੈ, ਰਿਜ਼ਕ ਦੇਣ ਵਾਲਾ ਮੈਂ ਅਲੀ ਹਾਂ। ਅੱਲਾਹ ਅਕਬਰ ਬੋਲੋਗੇ, ਸਾਈਆਂ ਦੀ ਫਜ਼ੀਲਤ ਸੁਣ ਕੇ ਬੋਲੋਗੇ, ਅਜਰ ਮਿਲੇਗਾ, ਔਰ ਨਾ ਬੋਲੋਗੇ ਤੋ ਵੀ ਮਜਲਿਸ ਹੋ ਜਾਏਗੀ। ਮੈਂ ਸਤਰ ਆਖਣ ਲੱਗਾ, ਮੌਲਾ ਪੇ ਫਰਮਾਉਂਦੇ ਰਿਜ਼ਕ ਦੇਣ ਵਾਲਾ ਮੈਂ ਅਲੀ ਹਾਂ, ਮੌਤ ਚ ਅਮਰ ਹੈ, ਅਮਰ ਨਹੀਂ ਦੇਰ ਤੱਕ ਆ ਨਹੀਂ ਸਕਦਾ ਜਦ ਤੱਕ ਮੈਂ ਉਲੇ ਅਮਰ ਅਲੀ ਇਬਨ ਅਬੀ ਤਾਲਿਬ ਅਲੈਹਿ ਸਲਾਮ ਇਜਾਜ਼ਤ ਨਾ ਦੇਵਾਂ। ਹੱਕ ਦੀ ਬਾਤ ਹੈ, ਤੇਰਾ ਮਹਿਮਾਨ ਸ਼ਬੀਰ ਦਾ ਜ਼ਾਕਿਰ, ਤੇਰਾ ਛੋਟਾ ਭਰਾ ਨਾ ਕਰੇ ਤਾਂ ਕੌਣ ਕਰੇ? ਅਲਾਮਾ ਕਿਬਲਾ ਡਾਕਟਰ ਤਹਿਰੁਲ ਕਾਦਰੀ, ਇਹ ਸਤਰ ਉਹਨਾਂ ਦੀ ਹੈ, ਇਸ ਮਜਲਿਸ ਅਜ਼ਾਈ ਜਵਾਨ ਬਜ਼ੁਰਗ ਫਰੰਟ ਤੇ ਬੈਠੇ ਸ਼ਬੀਰ ਅਲੈਹਿ ਸਲਾਮ ਦੇ ਜ਼ਦਾਰ ਬਾਨੀਆਂ ਨੇ ਮਜਲਿਸ ਤਕਰੀਬਨ ਤੁਸੀਂ ਸਾਰੇ ਜਾਣਦੇ ਹੋ, ਡਾਕਟਰ ਸਾਹਿਬ ਨੂੰ ਨਾ ਤਾਂ ਉਹਨਾਂ ਦਾ ਸੁਣਿਆ ਉਸ ਨਾ ਕਿਬਲਾ ਡਾਕਟਰ ਤਹਿਰੁਲ ਕਾਦਰੀ, ਬੰਦਿਆਂ ਰਲ ਕੇ ਸਵਾਲ ਕੀਤਾ, ਹਾਂ ਵੀ ਐਡਮਨ ਸਾਹਿਬ ਅਗਰ ਬੈਠੇ ਹੋ ਉੱਠੀ ਤੇ ਕੈਮਰਾ ਫੇਰਨਾ, ਪੂਰੇ ਪਿੰਡਾਲ ਨੂੰ ਫੋਕਸ ਕਰਨਾ, ਪੜਦਾ ਨਹੀਂ, ਸਤਰ ਦੀਵਾਰਾਂ ਉੱਤੇ ਲਿਖੇ ਜਾਂਦਾ। ਬੰਦੇ ਆ ਕੇ ਡਾਕਟਰ ਸਾਹਿਬ ਇਹ ਗੱਲ ਦਾ ਜਵਾਬ ਦਿਓ, ਨਾਰੇ ਸ਼ੀਏ ਵੀ ਲਗਵਾਉਂਦੇ, ਨਾਰੇ ਅਸ ਵੀ ਲਗਵਾਉਂਦੇ ਆ, ਜਦੋਂ ਸ਼ੀਏ ਨਾਰੇ ਲਗਵਾਉਂਦੇ ਤਾਂ ਹੱਥਾਂ ਨੂੰ ਬੁਲੰਦ ਕਰਦੇ ਆ, ਨਾਰੇ ਅਸ ਵੀ ਲਗਵਾਉਂਦੇ ਆ, ਅਸੀਂ ਹੱਥਾਂ ਨੂੰ ਬੁਲੰਦ ਕਦੀ ਨਹੀਂ ਕੀਤਾ, ਆਖਿਰ ਵਿੱਚ ਕੀ ਵਜ੍ਹਾ ਹੋ ਸੀ? ਡਾਕਟਰ ਸਾਹਿਬ ਮੁਸਕਰਾ ਪਏ, ਜਦੋਂ ਉਹਨਾਂ ਜਵਾਬ ਦਿੱਤਾ ਮਜਲਿਸ ਕਰਵਟ ਬਦਲ ਜਾਏਗੀ। ਡਾਕਟਰ ਸਾਹਿਬ ਫਰਮਾਇਆ, ਓਏ ਅੱਲਾ ਦੇ ਬੰਦੇ, ਤੁਸਾਂ ਹੱਥ ਕਿਵੇਂ ਚਾਵੋ ਤੇ ਸ਼ੀਏ ਹੱਥ ਕਿਵੇਂ ਨਾ ਚਾਵੇਨ? ਉਹਨਾਂ ਫਰਮਾਇਆ, ਓਏ ਤੁਹਾਡਾ ਇਮਾਮ ਇੰਜ ਬਣਿਆ ਹੈ, ਸ਼ੀਆਂ ਦਾ ਇਮਾਮ ਇੰਜ ਬਣਿਆ।
ਦੋਵੇਂ ਹੱਥ ਉੱਚੇ ਹਿੰਮਤ ਨਾਲ ਹੈਦਰੀ। ਕਿਆ ਬਾਤ ਹੈ ਬਾਈ, ਬਿਸਮਿਲਾ ਕਰਾਂ, ਤੁਹਾਡਾ ਇਮਾਮ ਇੰਜ ਬਣਿਆ, ਅੱਲਾਹ ਅਕਬਰ। ਤੇ ਸ਼ਈਆਂ ਦਾ ਇਮਾਮ ਨਹੀਂ, ਜਿਸ ਬੰਦੇ ਨੂੰ ਗਦੀਰ ਅਲ ਹੱਥ ਯਾਦ ਹੈ, ਜਿਸ ਬੰਦੇ ਨੂੰ ਗਦੀਰ ਅਲ ਹੱਥ ਖੋਲ ਦੇ ਸੋ, ਬਿਸਮਿਲਾ ਕਰਾਂ, ਹੱਥ ਅਗਰ ਅਬਾਸ ਦੀ ਅਮਾਨਤ ਹੈ, ਜਿਸ ਬੰਦੇ ਨੂੰ ਗਦੀਰ ਅਲ ਹੱਥ ਯਾਦ ਹੈ, ਉਸ ਬੰਦੇ ਨਾਲ ਤਾਂ ਬਾਤ ਲਾਈਵ ਚੱਲਦੀ ਪਈ ਹੈ, ਤਰਾਏ ਥਾਰਾਂ 'ਤੇ ਹੁਣ ਵੀ ਲਾਈਵ ਚੱਲਦੀ ਪਈ ਹੈ। ਅੱਲਾ ਮੇਰੇ ਭਾਈਆਂ ਦੀ ਜ਼ਿੰਦਗੀ ਦਰਾਜ਼ ਫਰਮਾਵੇ। ਤਰਾਏ ਥਾਰਾਂ 'ਤੇ ਲਾਈਵ ਚੱਲਦੀ ਪਈ ਹੈ, ਲਾਈਵ ਦਾ ਦੌਰ ਹੈ, ਨੈੱਟ ਦਾ ਦੌਰ ਹੈ, ਸੈਲਫੀਆਂ ਦਾ ਦੌਰ ਹੈ, ਕੈਮਰੇ ਦਾ ਦੌਰ ਹੈ। ਮੈਂ ਸਤਾ ਰੱਖਣ ਲੱਗਾ, ਅਵਲ ਤੋਂ ਆਖਿਰ ਮੇਰੇ ਮੌਲਾ ਦੇ ਅਜ਼ਾਦਾਰ ਕਾਂਡੀਵਾਲ ਵਾਲੇ, ਮੈਂ ਆਦਾ ਅਰਮਾਨ ਹੈ ਇਹ ਲਾਈਵ ਦਾ ਦੌਰ, ਕਾਸ਼ ਅਗਰ ਉੱਥੇ ਗਦੀਰ ਤੇ ਆਉਂਦਾ ਨਾ, ਅੱਜ ਬੰਦੇ ਨੂੰ ਪਤਾ ਲੱਗੇ ਆ ਗਦੀਰ ਤੇ ਖੁਸ਼ ਕੌਣ ਹੋਇਆ, ਗਦੀਰ ਤੇ ਸੜਿਆ ਕੌਣ। ਮੈਂ ਬਿਸਮਿਲਾ ਕਰਾਂ, ਜਨਾਬ ਸੈਯਦਾ ਰਾਜ਼ੀ ਹੋਵੇ। ਦੋ ਸਤਰਾਂ ਦਾ ਇਜ਼ਾਫਾ ਕਰ ਦੇਣਾ, ਮਜਲਿਸ ਫਜ਼ਲ ਦੀ ਮੁਕੰਮਲ ਹੋ ਗਈ, ਤੁਹਾਡੀ ਮੁਹੱਬਤ ਹੈ। ਸਿਰਫ ਦੋ ਸਤਰਾਂ ਦਾ ਇਜ਼ਾਫਾ ਕਰ, ਜਿਸ ਬੰਦੇ ਨੂੰ ਆਗਾਜ਼ ਯਾਦ ਹੈ, ਜਿਸ ਬੰਦੇ ਨੂੰ ਪਹਿਲੀ ਸਤਰ ਯਾਦ ਹੈ, ਕਿ ਬੜਾ ਖੁਸ਼ਕਿਸਮਤ ਹੋ ਇਨਸਾਨ, ਬਖਤਾਂ ਅੱਲਾ, ਮੁਕਦਰਾਂ ਅੱਲਾ, ਨਸੀਬਾਂ ਅੱਲਾ, ਜਿਸ ਬੰਦੇ ਦੇ ਜ਼ਮੀਰ ਦੇ ਮਾਲਿਕ ਦਾ ਨਾਮ ਅਲੀ ਇਬਨ ਅਬੀ ਤਾਲਿਬ ਅਲੈਹਿਸ ਸਲਾਮ। ਮੇਰੇ ਬਜ਼ੁਰਗੋ, ਅੱਲਾ ਨੇ ਐਸਾ ਇਮਾਮ ਅਤਾ ਕੀਤਾ, ਐਸਾ ਇਮਾਮ ਅਤਾ ਕੀਤਾ, ਇੱਥੇ ਬੋਲਣਾ ਫਿਰ ਜਾ ਕੇ ਪੜ੍ਹਾਈਆਂ ਦਾ ਪਤਾ ਲੱਗੇ, ਜਿਹੜਾ ਆਪ ਵੀ ਇਮਾਮ, ਜਿਹਦੇ ਯਾਰਾਂ ਪੁੱਤਰ ਵੀ ਇਮਾਮ। ਅੱਲਾਹ ਅਕਬਰ। ਅਲੀ ਅਲੈਹਿਸ ਸਲਾਮ ਹਰ ਬੰਦੇ ਦਾ ਇਮਾਮ ਹੈ, ਕੋਸ਼ਿਸ਼ ਕਰੋ ਭਾਈ ਮੇਰੇ ਨਾਲ ਸ਼ਾਮਿਲ ਹੋ। ਅੱਲਾ ਨੇ ਤੁਹਾਨੂੰ ਐਸਾ ਇਮਾਮ ਅਤਾ ਕੀਤਾ, ਜਿਹੜਾ ਆਪ ਵੀ ਇਮਾਮ, ਜਿਹਦੇ ਯਾਰਾਂ ਪੁੱਤਰ ਵੀ ਇਮਾਮ, ਆਪ ਵੀ ਸਖੀ ਪੁੱਤਰ ਵੀ ਸਖੀ, ਆਪ ਵੀ ਕਰੀਮ ਪੁੱਤਰ ਵੀ ਕਰੀਮ, ਆਪ ਵੀ ਸ਼ਹਿਨਸ਼ਾਹ ਪੁੱਤਰ ਵੀ ਸ਼ਹਿਨਸ਼ਾਹ, ਆਪ ਵੀ ਸਰਦਾਰ ਪੁੱਤਰ ਵੀ ਸਰਦਾਰ, ਆਪ ਵੀ ਰਾਈਸ ਪੁੱਤਰ ਵੀ ਰਾਈਸ, ਆਪ ਵੀ ਵਲੀ ਪੁੱਤਰ ਵੀ ਵਲੀ, ਆਪ ਵੀ ਅੱਲਾ ਦੀ ਹੁਜਤ ਪੁੱਤਰ ਵੀ ਅੱਲਾ ਦੀ ਹੋਈ ਤਾਂ ਮਗਲੀ ਸੇ ਅਜ਼ਾਇਜ਼। ਮੈਂ ਵੇਖ ਰਹੀ ਹਾਂ ਜ਼ਿਆਦਾ ਤਾਦਾਦ ਹੈ ਮੇਰੇ ਬਜ਼ੁਰਗਾਂ ਦੇ, ਦਰਜਾਤ ਬੁਲੰਦ ਹਨ, 70 ਹੀ ਬਜ਼ੁਰਗਾਂ ਦੇ, ਬਜ਼ੁਰਗ ਪੜ੍ਹਦੇ ਹੁੰਦੇ ਹਨ। ਇਮਾਮ ਬਾਹਰਾ ਨਾਮ ਹੈਕੇ, ਇਮਾਮ ਬਾਹਰਾ ਤਰੀਕਾ ਹੈਕੇ, ਇਮਾਮ ਬਾਹਰਾ ਸਲੀਕਾ ਹੈਕੇ, ਜਿਹਦੇ ਹੱਥ ਦਾ ਮਾਲਿਕ ਅਬਾਸ ਹੋਵੇ। ਇਮਾਮ ਬਾਹਰਾ ਤਰੀਕਾ ਹੈਕੇ, ਇਮਾਮ ਬਾਹਰਾ ਸਲੀਕਾ ਹੈਕੇ, ਇਮਾਮ ਬਾਹਰਾ ਦਸਤਾਰ ਹੈਕੇ, ਇਮਾਮ ਬਾਹਰਾ ਤਲਵਾਰ ਹੈਕੇ। ਬਜ਼ੁਰਗ ਪੜ੍ਹਦੇ ਹੁੰਦੇ ਹਨ, ਇਸ ਤੋਂ ਵੱਡਾ ਮਾਣ ਸ਼ੀਆਂ ਨੂੰ ਕਿਹੜੀ ਗੱਲ ਦਾ ਹੋਵੇ। ਇਮਾਮ ਬਾਹਰਾ ਤੇ ਖੂਨ ਹੈ। ਅੱਲਾਹੁ ਅਕਬਰ। ਇਮਾਮ ਬਾਹਰਾਂ ਤੇ ਖੂਨ। ਆਖਰੀ ਸਤਰ ਭਾਈ ਰਿਜ਼ਲਟ ਦੇਵਣ ਲੱਗਾ, ਜਿਹੜੀ ਸਤਰ ਪੜ੍ਹ ਗਈਆਂ, ਜਿਹੜੀ ਸਤਰ ਹੁਣ ਪੜ੍ਹਦਾ ਪਈ ਹਾਂ। ਇੱਕ ਕਬਰੇ ਹੁਸੈਨ ਨੇ ਹੱਥ ਰੱਖ ਕੇ ਪਿਆ ਤਾਂ ਇਹਦੇ ਦਰਮਿਆਨ ਹੀ ਢੇਰ ਸਾਰਾ ਹੋਰ ਫਜ਼ਲ ਆਈ, ਢੇਰ ਸਾਰੀਆਂ ਸਤਰਾਂ। ਸਾਰਾ ਫਜ਼ਲ ਛੋੜ ਕੇ ਇਬਾਦਤ ਹੋ ਗਈ, ਅਸੀਂ ਮਜ਼ਾਦਾਰਾਂ ਕੋਲ ਉਦਾਦ ਵੀ ਲੈ ਲਈ, ਦੁਆ ਵੀ ਲੈ ਲਈ। ਆਖਰੀ ਸਤਰ ਦੀਨ ਅੱਲਾ ਦਾ, ਸ਼ਰੀਅਤ ਮੁਸਤਫਾ ਦੀ, ਵਿਲਾਇਤ ਮੁਰਤਜ਼ਾ ਦੀ। ਦੀਨ ਅੱਲਾ ਦਾ, ਫਿਰ ਸੁਣੋ, ਦੀਨ ਅੱਲਾ ਦਾ, ਸ਼ਰੀਅਤ ਮੁਸਤਫਾ ਦੀ, ਵਿਲਾਇਤ ਮੁਰਤਜ਼ਾ ਦੀ। ਇਹ ਸ਼ਰੀਅਤ ਔਰ ਵਿਲਾਇਤ ਇਹ ਦੋਵੇਂ ਲਾਜ਼ਮ ਔਰ ਮਲਜ਼ੂਮ ਹੈ। ਚੁੱਪ ਕਰ ਗਏ ਹੋ। ਸ਼ਰੀਅਤ ਔਰ ਵਿਲਾਇਤ ਇਹ ਦੋਵੇਂ ਲਾਜ਼ਮ ਔਰ ਮਲਜ਼ੂਮ ਹੈ, ਇਹ ਨਾਲ ਨਾਲ ਰਸ ਹਨ। ਸ਼ਰੀਅਤ ਔਰ ਵਿਲਾਇਤ ਇਕੱਠੀਆਂ ਇਕੱਠੀਆਂ ਰਸ ਹਨ। ਸ਼ਰੀਅਤ ਔਰ ਵਿਲਾਇਤ ਇਹ ਦੋਵੇਂ ਜੁਦਾ ਇੱਕ ਦੂਸਰੇ ਤੋਂ ਨਹੀਂ ਹੋ ਸਕਦੇ। ਸਾਈਆਂ ਦਾ ਫਰਮਾਨ ਹੈ, ਬਲਕਿ ਅਵਲ ਇਮਾਮ ਦਾ ਫਰਮਾਨ ਹੈ, ਮੌਲਾ ਪੇ ਫਰਮਾਉਂਦੇ ਨੇ, ਸਾਡੇ ਮੰਨਣ ਵਾਲਾ ਚਲੋ ਖੈਰ ਹੈ, ਅਨਪੜ੍ਹ ਹੋ ਸਕਦਾ ਲੇਕਿਨ ਜਾਹਿਲ ਨਹੀਂ ਹੋ ਸਕਦਾ। ਸਰ ਉਠਾ ਕੇ ਬੈਠਣਾ, ਜੋ ਪੜ੍ਹਦਾ ਖਲੋਤਾ ਇਹਨੂੰ ਥੋੜ੍ਹਾ ਜਿਹਾ ਮਹਿਸੂਸ ਕਰੋ। ਸਾਡੇ ਮੰਨਣ ਵਾਲਾ ਅਨਪੜ੍ਹ ਹੋ ਸਕਦਾ ਲੇਕਿਨ ਜਾਹਿਲ। ਹੱਥ ਖੋਲ ਦੇ ਸੋ, ਬਿਸਮਿਲਾ ਕਰ, ਹੱਥ ਅਗਰ ਅਬਾਸ ਦੀ ਮੰਨਤ, ਸਾਡੇ ਮੰਨਣ ਵਾਲਾ ਅਨਪੜ੍ਹ ਹੋ ਸਕਦਾ ਲੇਕਿਨ ਜਾਹਿਲ ਨਹੀਂ ਹੋ ਸਕਦਾ। ਸਿਆਣੇ ਬੰਦੇ ਤਸ਼ਰੀਫ ਫਰਮਾਓ, ਸ਼ਰੀਅਤ ਔਰ ਵਿਲਾਇਤ ਇਹ ਦੋਵੇਂ ਨਾਲ ਨਾਲ ਰਸ ਹਨ। ਮਿਸਾਲ ਨਵੀਂ ਦੇਵਾਂ ਤੁਹਾਨੂੰ ਸਮਝ ਆ ਸੀ, ਮਿਸਾਲ ਦੇਵਾਂ ਚੌਕੀ ਸਮਝ ਆ ਸੀ, ਮੇਰਾ ਯਕੀਨ ਹੈ 70 ਇਸ ਪਿੰਡਾਲ ਦੇ ਵਿੱਚ ਜ਼ਾਇਆ ਨਾ ਜਾ ਸੀ, ਮੇਰਾ ਯਕੀਨ ਹੈ ਤੁਹਾਡੇ ਮਿਜ਼ਾਜ ਤੋਂ ਵਾਕਿਫ ਹਾਂ। ਬੱਚਾ ਮਾਂ ਦੇ ਸ਼ਿਕਮ ਵਿੱਚੋਂ ਬਾਹਰ ਨਿਕਲਿਆ, ਬੱਚਾ ਦੁਨੀਆ 'ਤੇ ਆ ਗਿਆ, ਮੈਨੂੰ ਵੇਖੋਗੇ ਤਾਂ ਸਮਝ ਆਏਗੀ, ਬੱਚਾ ਦੁਨੀਆ 'ਤੇ ਆਇਆ, ਸ਼ਰੀਅਤ ਵੀ ਆ ਗਈ, ਵਿਲਾਇਤ ਵੀ ਆ ਗਈ। ਇੱਥੇ ਹੁਣ ਸ਼ਰੀਅਤ ਇੰਤਜ਼ਾਰ ਕਰ ਸੀ, ਬਸ ਕੋਈ 5-7-8 ਸਾਲ ਦਾ ਹੋ ਜਾਵੇ, ਨਮਾਜ਼ ਦਾ, ਰੋਜ਼ੇ ਦਾ, ਕੋਈ ਮਾਂ ਭੈਣ ਦੇ ਹਯਾ ਦਾ ਪਤਾ। ਕਾਂਡੀਵਾਲ ਵਾਲਿਆ ਯਾਦ ਰੱਖੇ ਜ਼ਮਾਨਾ, ਵਿਲਾਇਤ ਇੰਤਜ਼ਾਰ ਨਾ ਕਰ ਸੀ, ਕਿਵੇਂ ਸੱਜੇ ਕੰਨ 'ਚ ਵੀ ਅਲੀ ਯੁਨ ਵਲੀ ਜੁਲਾ। ਇਹ ਹੱਥ ਕਿਸੇ ਕੰਮੀ ਦੇ ਮੁਹਤਾਜ ਨਾ ਹੋਏ, ਮੈਂ ਦੁਆ ਕਰਕੇ ਜਾ। ਤਵੱਜੋ ਹੈ ਜਾਂ ਕੋਈ ਨਾ?
میرے بعد مولا دے بہترین مداح جناب مشتاق حسین ماشکی صاحب امام حسین علیہ السلام انہاں دی زندگی دراز فرماوے پوترا نال وسن توجہ بھائی سجدے کرنے چ وی علی ولی اللہ تے کھبے کرنے چ وی میں رزلٹ دیون لگا ممبر اپنے وڈے بھائی دے حوالے سجدے کرنے چ وی علی ولی اللہ تے کھبے کرنے چ وی علی ولی اللہ بچا دے سنا لے بندے نو میں علی پڑھدا پیاں آغاز مجلس ہے اللہ عزت دی وی ماں پیو نو نصیب ہو میرے جوان بھائی تھوڑا جاگ کے باسو علی پڑھدا پیاں بلکہ ولایت پڑھدا پیاں سجدے کرنے چ وی علی ولی اللہ کھبے کرنے شری علی جن ولی اللہ بچہ دنیا تے آیا شریعت نال ولایت نال تھوڑا بڑا ہویا شریعت نال ولایت نال جوان ہویا شریعت نال ولایت نال ماں باپ نے شادی کیتے میرے بزرگو شریعت نال ولایت نال اولاد پیدا ہوئے شریعت نال ولایت نال اولاد جوان ہوئی شریعت نال ولایت نال پھر اولاد دی شادی ہوئی شریعت نال ولایت نال اولاد دی شادی ہوئی پھر اگے انہاں دی اولاد ہوئی مطلب دوترے پوترے ہوئے شریعت نال ولایت نال بندہ ضعیف ہو کے بستر تے آ گیا شریعت نال ولایت نال حد تک چرچو بندہ مر گیا شریعت نال ولایت نال جڑا بچہ پیدا ہویا بڑا ہویا جوان ہویا ماں باپ نے شادی کی تھی اولاد پیدا ہوئی اولاد جوان ہوئی اب بزرگ ہوئے پھر کے دوترے پوترے ہوئے بندہ ضعیف ہو کے بستر تے وہ بندہ مر گیا شریعت نال ولایت نال غسل ہویا شریعت نال ولایت نال کفن ہویا جدے ہاتھ دا مالک عباس ہوئے کفن ہویا شریعت نال ولایت نال جنازہ پڑھی گیا شریعت نال ولایت نال قبر کھٹی گئی شریعت نال ولایت نال ترائے سائیاں کڑھا کے قبرستان چلایا ہے شریعت نال ولایت نال کانڈی والا لیا قبر اچھ لٹھا دیتا شریعت بہر ہو گئی ولایت پھر قبر ہے ہاتھی تھائی ہوئے جدے ہاتھ دا مالک عباس علیہ السلام ہے یہ تو اڑے سامنے زیغم سندیلے دے ہاتھ نہیں جڑے ہوئے شبیر دے ماتمی دے ہاتھ جڑے ہوئے جنہوں سمجھ آوے اس بندے دا ہاتھ آئی دے بلند ہوئے جنہوں سمجھ نہ آوے بندہ اپنے ہاتھ زمین دے رکھے قبرت لٹا دیتا شریعت بہر رو گئے ولایت پھر قبر نال اور ساڑے مذہب والے میت دا مونڈا ہلا کے آ جن اسما افہام اسما افہام اے دا مطلب ہے سونو تے سمے جو سونو تے سمے اوے کدی علیحدہ بیٹھ کے سوچے سندا ہوئے جڑا زندہ ہوئے قبر حسین دی قسم ہے زندہ او سران ہے جیندا امام علی ہو سیدہ راضی ہوئے جناب زندہ او سران ہے جیندا امام علی ہوئے اللہ نے اتنی عزت عطا کی تھی تیرے اول امام علی ابن ابی طالب علیہ السلام نو اتنی اللہ نے عزت عطا کی تھی لیکن تسی دھیاں نو نال رلا کے اسی بہناں نو نال رلا کے مستورات نو نال رلا کے جو محرم دا چن کوئی نہیں چڑھیا دھیاں بہناں نو نال رلا کے رومن لگے آئے ارمان اس گل دا کھا گئی ہے جنو اللہ اتنی عزت عطا کی تھی پوتر دا کفن کوئی نہیں مانگ لویں قبولیت دویلی پوتر دا کفن کوئی نہیں اگلی سطر ممبر تے آکھاں تے عزادار جتنی گھائے نکلے جو نال اللہ بندہ او دی ہے دا گواہ بن جاوے پوتر دا کفن کوئی نہیں دی چادر کوئی میں بسم اللہ کراں پترہ نال وسو دھیاں دے کٹ جو من کدی نہ رویں میرے مولا دی عزادار مسیب میری پنی کرا تے قبر حسین میں ہتھ رکھ کے پیادا میں جتھے گیاں بانیان مجلس میرے مولا دی عزادار چاچو نشر میں جتھے گیاں منگی عزدار دی ہاں جے ممبر تو کھلومن تو پہلے میں ہاتھ رکھ کے پیادا منگی تیری ہاں جے اے پنی خرات میری سیکڑا مجلساں انہا لفظاں تے ہوندیاں رہیاں تو حاضر بیٹھے ہیں یقیناً تیری ہائے ضرور نکل سی مٹی تے بے کے رومن والے عزدار تو ساں بھی ایک بہن دی دعا ہو اور میرے بزرگو تو ساں اس بہن دی دعا ہو جڑی یارہ محرم نو نازم ممبر بھرا دی لاش تو اٹھی ہائے میرے اللہ شاید کی بند ہوئے پنڈا لے جدی ہائے نہ نکلے بسم اللہ کرم دا محرم آئی جدا چٹے دے نو شبیر کٹھا عظیم عزدار و اچھے ناظر ممبر واللہ عزت دے دا محرم آئی جدا شبیر کٹھا یارہ محرم نو بین رسیاں پا کے بھرا دی مقتل کرلا کے جدی ہاتھ ماتم دی لکیر ہوئے یارہ محرم نو بین رسیاں پا کے چادر لٹا کے برادی مقتل گاہ چا گئی او دور برادی لاش دھوپتے پئیے ایتھے بہن آ گئی ہے سر تے چادر کوئی نہیں تے دور کھڑ کے پیا دی حسین میں آجی غریب ہاں ہائے میرے اللہ حسین میں آجی غریب ہاں
ਸਰ ਤਨਾਲ ਹਈ ਕੋਈ ਨਾ ਗਰੀਬੇ ਕਰਬਲਾ ਅਲੈ ਸਲਾਮ ਦਾ ਅਈ ਤੂੰ ਕਟਿਓ ਯਾ ਰਗਾਂ ਚ ਆਵਾਜ਼ ਆਇਆ ਹਾਲੀਆ ਕਿਵੇਂ ਗਰੀਬ ਹੈ ਆਉਣ ਦੀ ਮਾਂ ਠੱਡਾ ਸਾ ਭਰ ਕੇ ਪਈਆ ਦੀ ਸ਼ਬੀਰ ਵਿਰਾ ਨਾ ਕੁੱਠੇ ਪੈ ਹਾਏ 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 ਵਿਰਾ ਨਾ ਕੁੱਠੇ ਪੈ ਵੈਣ ਇੱਕ ਦੀ ਇਜਾਜ਼ਤ ਮਿਲੀ ਹੈ ਮੈਨੂੰ ਕਹਿ ਨਹੀਂ ਰੋਣ ਦਿੱਤਾ ਮੈਂ ਚਾਦਰ ਲੁਟਾ ਕੇ ਹੱਥਾਂ 'ਚ ਰੱਸੀਆਂ ਪਾ ਕੇ ਮੈਂ ਆਪਣੀ ਨਸਲ ਮੁਕਾ ਕੇ ਤੇਰਾ ਇਮਾਮ ਪੁੱਤਰ ਬਚਾ ਕੇ ਭੈਣ ਤੇਰੀ ਸ਼ਾਮ ਜਾ ਰਹੀ ਹੈ ਜਿਹਦੇ ਹੱਥ 'ਤੇ ਮਾਤਮ ਦੀ ਲਕੀਰ ਹੋਵੇ ਹੁਸੈਨ ਮੈਨੂੰ ਕਹਿ ਨਹੀਂ ਰੋਣ ਦਿੱਤਾ ਤੇ ਲੈ ਭੈਣ ਦੀ ਦੁਆ ਆਈ ਮੈਂ ਵਾਅਦਾ ਵੀ ਕਰਦੀ ਹਾਂ ਇੱਕ ਐਸੀ ਕੌਮ ਸੀ ਜਿਹੜੇ ਨਾ ਦੇ ਵੇਖ ਨਾ ਰਾਤ ਵੇਖ ਨਾ ਸਰਦੀ ਨਾ ਗਰਮੀ ਧੀਆਂ ਨੂੰ ਨਾਲ ਰਲਾ ਕੇ ਤੇਰੇ ਅਕਬਰ ਨੂੰ ਰੋਸੈ ਉਹ ਭੈਣਾਂ ਨੂੰ ਨਾਲ ਰਲਾ ਕੇ ਤੇਰੇ ਕਾਸਮ ਨੂੰ ਰੋਸੇ ਨੂੰ ਮਾਵਾਂ ਨੂੰ ਨਾਲ ਰਲਾ ਕੇ ਤੇਰੀ ਭੈਣ ਦੇ ਬੁਰਕੇ ਨੂੰ ਰੋਸੇ ਮੈਂ ਇੱਕ ਦੁਆ ਮੰਗਦਾ ਔਰ ਬਿਲਕੁਲ ਵਹਿਣ ਦੇ ਕਰੀਬ ਆ ਗਈਆਂ ਝੋਲੀ ਚਾਹ ਕੇ ਦੁਆ ਮੰਗਦਾ ਅੱਲਾਹ ਤਿੰਨ ਆਪਣੀ ਅਜ਼ਮਤ ਦਾ ਵਾਸਤਾ ਅੱਲਾ ਇਹਨਾਂ ਲੋਕਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਸ਼ਾਮ ਦਾ ਉਹ ਬਾਜ਼ਾਰ ਵਿਖਾ ਬਾਜ਼ਾਰ ਤੇ ਆਏ ਨਿਕਲੇ ਅਕਬਰ ਦੀ ਸ਼ਹਾਦਤ ਪੜ੍ਹਨੀ ਸੌਖੀ ਕਾਸਿਮ ਦੇ ਟੁਕੜੇ ਸੌਖੇ ਅੱਬਾਸ ਦੇ ਬਾਜ਼ੂ ਪੜ੍ਹਨੇ ਸੌਖੇ ਜ਼ੈਨਬ ਦਾ ਬਾਜ਼ਾਰ ਪੜ੍ਹਨਾ ਬਹੁ ਔਖਾ ਉਹ ਬਾਜ਼ਾਰ ਵਿਖਾ ਕਿਹੜਾ ਅੱਲਾ ਇਹਨਾਂ ਲੋਕਾਂ ਨੂੰ ਇੱਕ ਵਾਰੀ ਉਹ ਬਾਜ਼ਾਰ ਵਿਖਾ ਜਿੱਥੇ ਸਕੀਨਾ ਬਹਿ ਬਹਿ ਕੇ ਜੁੜਦੀ ਰਹੀ ਹਾਏ ਮੇਰੇ ਅੱਲਾ ਬਿਸਮਿਲਾ ਕਰਾ ਜਿੱਥੇ ਔਖੀਆਂ ਟੁਰਦੀਆਂ ਰਹੀਆਂ ਲੀ ਦੀਆਂ ਥੀਆਂ ਜਿੱਥੇ ਔਖੀਆਂ ਟੁਰਦੀਆਂ ਰਹੀਆਂ ਲੀ ਸਰਦਾਰ ਦੀਆਂ ਨੋਵਾਂ ਫਿਰ ਮੈਂ ਸਾਹਿਬ ਫਿਰ ਦੂਸਰੀ ਦੁਆ ਜਦੋਂ ਉਸ ਬਾਜ਼ਾਰ ਜਾਵੇ ਫਿਰ ਮੇਰੀ ਦੁਆ ਹੈ ਉਹ ਮੇਰੇ ਮੌਲਾ ਦੇ ਅਜ਼ਾਦਾਰ ਤੂੰ ਕੱਲਾ ਨਾ ਹੋਵੇ ਤੇਰੇ ਨਾਲ ਦੀ ਹੋਵੇ ਹੱਥ ਨਾਲ ਇਹਦੇ ਮਾਤਮ ਆਵੇ ਫਿਰ ਤੇਰੇ ਨਾਲ ਬਹਿਣ ਹੋਵੇ ਫਿਰ ਤੇਰੀ ਕੰਢ ਪਿੱਛੇ ਤੇਰੀ ਬੁੱਢੜੀ ਮਾਂ ਹੋਵੇ ਇੰਨਾ ਤਰਾਏ ਰਿਸ਼ਤਿਆਂ ਨਾਲ ਵੰਨੇ ਸ਼ਾਮ ਉਹਨੂੰ ਸ਼ੀਆ ਕਿਵੇਂ ਮੰਨਾ ਜਿਹੜਾ ਸਖਤ ਆਏਗੀ ਹੈ ਹੱਥ ਨਾਲ ਇਹ ਤੇ ਮਾਤਮ ਨਾ ਆਵੇ ਜਦੋਂ ਇੰਨਾ ਤਰਾਏ ਰਿਸ਼ਤਿਆਂ ਨਾਲ ਤੂੰ ਸ਼ਾਮ ਦਾ ਬਾਜ਼ਾਰ ਅਬੂਰ ਕਰ ਲਿਆ ਵੱਧ ਪੁੱਛਣਾ ਨਾ ਪਉ ਸੀ ਤੈਨੂੰ ਪਤਾ ਲੱਗ ਪਏ ਸੀ ਬਾਜ਼ਾਰ 'ਚ ਕਿਵੇਂ ਗੁਜ਼ਰੀਆਂ ਸ਼ਰੀਫਾਂ ਦੀਆਂ ਧੀਆਂ ਹਾਏ ਮੈਂ ਸਦਕੇ ਜਾਵਾਂ ਨੌਕਰੀ ਏ ਕਦੀ ਨਾ ਰੋਵੇ ਆਪਣੇ ਗਾਵੇ ਵੱਧ ਪੁੱਛਣਾ ਨਾ ਪਉ ਸੀ ਤੈਨੂੰ ਪਤਾ ਲੱਗ ਪਏ ਸੀ ਬਿਸਮਿਲਾ ਕਰਾਂ ਤੈਨੂੰ ਪਤਾ ਲੱਗ ਪਏ ਸੀ ਬਾਜ਼ਾਰ ਦੇ ਵਿੱਚ ਕਿਤਨਾ ਔਖਾ ਬਿਰਾ ਬਚੈਂਦੀ ਰਹਿ ਗਈ ਮਜ਼ਲੂਮ ਦੇ ਚਿਲਮ ਦੀ ਮਜਲਿਸ ਏ ਹਰ ਜ਼ਾਕਿਰ ਦੀ ਆਪਣੀ ਵੰਡ ਹੁੰਦੀ ਏ ਹਰ ਜ਼ਾਕਿਰ ਤੇ ਬੈਣ ਬਿਰਾ ਦਾ ਇੱਕ ਤਰਸ ਹੁੰਦਾ ਹੈ ਕਰਮ ਹੁੰਦਾ ਮੈਂ ਹੀ ਦੋ ਵੈਣ ਚਿਲਮ ਦੇ ਕਰਕੇ ਮਿੰਬਰ ਤੂੰ ਤੇਰਾ ਸਲਾਮ ਪਿਆ ਕਰਦਾ ਵਤਨ ਤੇ ਬੈਠ ਕੇ ਬੇਵਤਨ ਰੋਵਣ ਵਾਲੇ ਆਜ਼ਾਦਾਰ ਵੱਧ ਪੁੱਛਣਾ ਨਾ ਪਉ ਸੀ ਤੈਨੂੰ ਪਤਾ ਲੱਗ ਪਏ ਸੀ ਬਾਜ਼ਾਰ ਦੇ ਵਿੱਚ ਕਿਤਨਾ ਔਖਾ ਬਿਰਾ ਬਚੈਂਦੀ ਰਹਿ ਗਈ ਇੱਕ ਸਤਰ ਚਲੋ ਹੁਣ ਜ਼ਬਾਨ ਤੇ ਆਈ ਅਤਾ ਹੁਣ ਹੋਈਏ ਤੇ ਪੜ੍ਹ ਦਿੰਦਾ ਕਰਬਲਾ ਦੇ ਮੈਦਾਨ ਦੇ ਚੰਦ ਘੰਟਿਆਂ ਦੇ ਵਿੱਚ ਅੱਲਾ ਦਾ ਦੀਨ ਬਚਾਵਣਾ ਸੌਖਾ ਬਾਜ਼ਾਰ ਦੇ ਵਿੱਚ ਪੱਥਰ ਜਲ ਕੇ ਬਿਰਾ ਬਚਾਵਣਾ ਬਹੁ ਔਖਾ ਬਿਸਮਿਲਾ ਕਰਾਂ ਤੂੰ ਮਗਲੀ ਸੇ ਅਜ਼ਾਏ ਚ ਆਇਆ ਤਕਰੀਬਨ ਦੋ ਘੰਟੇ ਹੋ ਗਏ ਉਸ ਹੱਥ ਰਾਏ ਘੰਟੇ ਤੂੰ ਆਇਆ ਬੈਠਾ ਤੇਰੇ ਤੇ ਕੋਈ ਪਾਬੰਦੀ ਨਹੀਂ ਜ਼ਿਕਰ ਹੈ ਬਾਦਸ਼ਾਹਾਂ ਦਾ ਮਗਲੀ ਸੇ ਅਜ਼ਾ ਹੈ ਘਰ ਛੋੜ ਕੇ ਧੀ ਬਹਿਣ ਨੂੰ ਨਾਲ ਰਲਾ ਕੇ ਆ ਜਾਣਾ ਵੀ ਬਹੁਤ ਬੜੀ ਇਬਾਦਤ ਹੈ ਲੇਕਿਨ ਤੇਰੇ ਤੇ ਕੋਈ ਪਾਬੰਦੀ ਨਹੀਂ ਤੇਰਾ ਦਿਲ ਕਰੇ ਤੋ ਤੂੰ ਸੋਹਣੋ ਤੇਰਾ ਦਿਲ ਨਾ ਕਰੇ ਤੋ ਨਾ ਸੋਹਣ ਰੋਂਦੇ ਤਾਂ ਵਧਾ 18 ਬਿਰਾਵਾਂ ਦੀ ਭੈਣ ਹਾਏ ਮੇਰੇ ਅੱਲਾ 18 ਬਿਰਾਵਾਂ ਦੀ ਭੈਣ ਤੇ ਸਫ਼ਰਾਂ ਦੀ ਥੱਕੀ ਹੋਈ ਸੈਣ ਤਕਰੀਬਨ 2 ਜਾਂ 3 ਸਾਲ ਪਹਿਲੇ ਮੁਜ਼ੱਫਰਗੜ੍ਹ 'ਚ ਮੈਂ ਸਤਰ ਆਖੀ ਮੇਰੇ ਸਾਹਮਣੇ ਕਜ਼ਾਦਾਰ ਆਈ ਬਜ਼ੁਰਗ ਉੱਠ ਪਿਆ ਮਜਮੇ ਦੇ ਵੇ ਬਜ਼ੁਰਗ ਮੂੰਹ 'ਤੇ ਮਾਤਮ ਕਰਕੇ ਤੇ ਬੇਟਾ ਬਿਰਾ ਕਿਤਨੇ ਆ ਮੈਂ ਕਿ ਚਾਚੂ ਬਿਰਾ ਤਾਂ 18 ਬਜ਼ੁਰਗ ਮੂੰਹ 'ਤੇ ਮਾਤਮ ਕਰਕੇ ਆਦੇ ਜ਼ੈਗਮ ਅਸਾਂ ਧੀਆਂ ਨੂੰ ਨਾਲ ਰਲਾ ਕੇ ਰੋਂਦੇ ਤਾਂ ਵਧਿਆ ਅਰਮਾਨ ਇੱਕੋ ਖਾ ਗਈ ਹੈ ਬਿਰਾ 18 ਹਨ 18 ਇੱਚੋਂ 16 ਨੂੰ ਪਤਾ ਹੀ ਕੋਈ ਨਹੀਂ ਸਾਡੀ ਭੈਣ ਦਾ ਕਦ ਚੌਖਾ ਹੈ ਯਾ ਹੁਸੈਨ ਜਿਹਦੇ ਬਿਰਾਵਾਂ ਨੂੰ ਕੋਈ ਨਹੀਂ ਪਤਾ ਸਾਡੀ ਭੈਣ ਦਾ ਕਦ ਚੁੱਕ ਹੈ ਉਸ ਸ਼ਾਮ ਦੇ ਬਾਜ਼ਾਰ 'ਚ ਪਹਿਲਾ ਕਦਮ ਰੱਖਿਆ ਅਗਲਾ ਰੱਖਦਿਆਂ ਤਾਈਂ 15 ਜ਼ਾਨਾ ਜ਼ੈਨਬ ਨੂੰ ਮਿਲ ਗਿਆ ਮੰਗ ਲਵੇ ਕਬੂਲੀਅਤ ਦੇ ਲਈ ਬਿਮਾਰੇ ਸ਼ਿਫਾ ਮੰਗੇ ਬੇ ਔਲਾਦੇ ਪੁੱਤਰ ਮੰਗੇ ਤਰਾਏ ਦੇ ਸੂਰਜ ਚੜ੍ਹਦਾ ਜਿੱਠਾ ਫਿਰ ਤਰਾਏ ਦੇ ਸੂਰਜ ਲਾਂਦਾ ਜਿੱਠਾ ਸ਼ਬੀਰ ਦਾ ਹਰ ਜ਼ਾਕਿਰ ਪੜ੍ਹਦਾ ਤੁਸੀਂ ਸੁਣਨ ਦਿਓ ਜੋ ਮੁਸਲਮਾਨਾਂ ਤਰਾਏ ਦੇ ਖਿਲਾਰਿਆ ਔਰ ਤਰਾਏ ਦੇ ਖਲੋਤੀ ਰਹੀ ਸ਼ਰੀਕਤ ਉਲ ਹੁਸੈਨ ਸਾਰੇ ਜ਼ਾਕਿਰ ਪੜ੍ਹਦੇ ਤੁਸੀਂ ਸੁਣਦੇ ਹੋ ਇਹ ਮਜਲਿਸ ਅਜ਼ਾ ਜਿਹੜੀ ਹੋ ਰਹੀ ਹੈ ਹੋ ਸਕਦਾ ਤੇਰੀ ਜਾਂ ਮੇਰੀ ਕਿਸੇ ਦੀ ਜ਼ਿੰਦਗੀ ਦੀ ਆਖਰੀ ਮਜਲਿਸ ਹੋਵੇ ਜ਼ਿੰਦਗੀ ਦਾ ਕੋਈ ਪਤਾ ਨਹੀਂ ਹਰ ਇਬਾਦਤ ਨੂੰ ਆਖਰੀ ਸਮਝ ਕੇ ਕਰਨਾ ਚਾਹੀਦਾ ਮਜਲਿਸ ਹੋਵੇ ਨਮਾਜ਼ ਹੋਵੇ ਰਾਤ ਮਤਣ ਕਬਰ 'ਚ ਆ ਜਾਏ ਅਤੇ ਕਬਰ 'ਚ ਯਾਦ ਆਵੇ ਗਾਜ਼ੀ ਦੀ ਭੈਣ ਦੀ ਗੁਰਬਤ ਆਈ
18 ਬਿਰਾਵਾਂ ਦੀ ਬਹਿਣ ਦੀ ਗੁਰਬਤ ਆਈ, ਮੈਂ ਸਾਫ਼ ਤੇ ਗਿਆ ਵੀ ਸਹੀ ਤੇ ਮੇਰੀ ਹਾਏ ਨਾ ਨਿਕਲੀ। ਮੇਰੇ ਉੱਤੇ ਸਵਾਲ ਕਰ, ਜ਼ਿੰਦਗੀ ਦਾ ਪਤਾ ਕੋਈ ਨਹੀਂ, ਮੇਰੇ ਉੱਤੇ ਸਵਾਲ ਕਰ, ਮੁਸਲਮਾਨਾਂ ਤਰਾਏ ਦੇ ਜ਼ੈਨਬ ਨੂੰ ਖਲਾਰਿਆ ਕਿਉਂ ਹੈ? ਜਿਹੜਾ ਬੰਦਾ ਹਾਜ਼ਰ ਵੀ ਹੋਇਆ ਤੇ ਉਸ ਬੰਦੇ ਦੀ ਹਾਏ ਨਾ ਨਿਕਲੀ, ਦੋ ਗੱਲ ਹੈ, ਤੀਸਰੀ ਗੱਲ ਕੋਈ ਨਹੀਂ, ਜਾਂ ਉਹ ਬੰਦਾ ਮਿਜ਼ਾਜਨ ਅਮੀਰ ਹੈ ਜਾਂ ਉਸ ਬੰਦੇ ਨੂੰ ਇੱਜ਼ਤ ਜ਼ੈਨਬ ਦਾ ਨਹੀਂ ਪਤਾ। ਇਹ ਕਬਰੇ ਹੁਸੈਨ ਹੈ, ਮੈਂ ਹੱਥ ਰੱਖ ਕੇ ਪਿਆ ਦਾ, ਉਹਦੀ ਵਜ੍ਹਾ ਇਹ ਤਰਾਏ ਦੇ ਲੋਕਾਂ ਗਾਜ਼ੀ ਦੀ ਬਹਿਣ ਨੂੰ ਤਾਂ ਖਿਲਾ ਰਿਹਾ, ਤਰਾਏ ਦੇ ਬਾਜ਼ਾਰ ਸਹੀ ਦੇ ਰਹਾ। ਹੱਥ ਨਾਲ ਇਹ ਤੇ ਸਿਰ ਤੇ ਆਵੇ, ਹੱਥ ਨਾਲ ਇਹ ਤੇ ਸੈਯਦ ਸਿਰ ਤੇ ਆਵੇ, ਤਰਾਏ ਦੇ ਬਾਜ਼ਾਰ ਸਹੀ ਦੇ ਰਹਾ। ਖਲੋਤੀ ਰਹੀ ਸ਼ਰੀਕਤ ਉਲ ਹੁਸੈਨ, ਅਗਲੀ ਸਤਰ ਮੈਂ ਬਾਨੀਆਂ ਕੋਲ ਇਜਾਜ਼ਤ ਲੈ ਕੇ, ਜਿੱਥੇ ਜਿੱਥੇ ਮਜਲਿਸ ਅਜ਼ਾਇਦ ਸੈਯਦ ਬੈਠੇ ਹੋ ਤੁਸੀਂ ਜ਼ਿਕਰ ਦੇ ਵਾਰਿਸ ਹੋ, ਸਾਦਾਤ ਕੋਲ ਇਜਾਜ਼ਤ ਲੈ ਕੇ, ਅਕਬਰ ਦੇ ਮਾਤਮੀਆਂ ਕੋਲ ਇਜਾਜ਼ਤ ਲੈ ਕੇ ਸਤਰ ਆਖਣ ਲੱਗਾ, ਔਰ ਇਸ ਸਤਰ ਤੋਂ ਬਾਅਦ ਦੀਵਾਰਾਂ ਤੇ ਟੱਕਰਾਂ ਮਾਰ ਕੇ ਮਰ ਜਾਵੀਏ ਤੇ ਸਤਰ ਦਾ ਹੱਕ ਅਦਾ ਨਹੀਂ ਹੁੰਦਾ। ਇਹ ਕਬਰੇ ਹੁਸੈਨ ਨੇ ਹੱਥ ਰੱਖ ਕੇ ਪਿਆਦਾ, ਇਹ ਅਕਬਰ ਦੀ ਬਰਛੀ ਤੋਂ ਵੱਡਾ ਮਸਾਹਿਬ ਹੈ, ਮਾਹੌਲ ਤੋਂ ਬੇਨਿਆਜ਼ ਹੋ ਕੇ ਨਿਆਜ਼ ਮੌਲਾ ਮੇਰੇ ਵਾਲੇ ਪਾਸੇ ਵੇਖ ਸੋ, ਇਹ ਅਕਬਰ ਦੀ ਬਰਛੀ ਤੋਂ ਵੱਡਾ ਮਸਾਹਿਬ ਹੈ, ਇਹ ਅੱਬਾਸ ਦੇ ਬਾਜ਼ੂਆਂ ਤੋਂ ਵੱਡਾ ਦਰਦ ਹੈ, ਸ਼ਬੀਰ ਦੀਆਂ 13 ਜ਼ਰਬਾਂ ਤੋਂ ਵੱਡਾ ਦਰਦ ਹੈ, ਜਿਹੜੇ ਇਸ ਮਿੰਬਰ ਤੇ ਕਾਂਢੀਵਾਲ ਵਾਲਿਆ ਸੁਣਾ ਕੇ ਜਾ ਰਹੀਆਂ, ਜਿੱਦਾਂ ਤਰਾਏ ਦੇ ਖਲੋਤੇ ਉਹ ਨਹੀਂ ਸ਼ੀਆ ਜਿਹਦਾ ਮਾਤਮ ਨਾ ਹੋਵੇ, ਤੇ ਬਾਜ਼ਾਰ ਸਜ ਗਏ, ਢੋਲ ਵੱਜਦੇ ਪਿਆ, ਸ਼ਰਾਬ ਚੱਲਦੀ ਪਈ ਆਈ, ਬਾਜ਼ਾਰ ਵਿੱਚ ਨੱਚਣ ਵਾਲੀਆਂ ਔਰਤਾਂ ਨੱਚਦੀਆਂ ਪਈਆਂ, ਤੇਰਾ ਮਾਤਮ ਆਇਆ ਜਿੱਦਾਂ ਤਰਾਏ ਦੇ ਖਲੋਤੀ, ਫਿਰ ਮੁਸਲਮਾਨਾਂ ਸਜਾਦ ਨੂੰ ਆਖਿਆ, ਬਾਜ਼ਾਰ ਸਜ ਗਏ, ਮਾਂ ਨੂੰ ਲੈ ਆ ਬਾਜ਼ਾਰ। ਯਾ ਸੈਯਦਾ ਅੱਲਾਹੁਮਾ ਅਜਲ ਵਲੀਏ ਕਲ ਫਰਾਜ, ਨੌਕਰੀਏ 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 ਸਹੀ, ਬਾਜ਼ਾਰ ਸਜ ਗਏ, ਮਾਂ ਨੂੰ ਲੈ ਆ ਬਾਜ਼ਾਰ, ਬਸ ਕਰੀਬ ਆ ਗਈਆਂ। ਇਦੂ ਸ਼ਰੀਕਤ ਉਲ ਹੁਸੈਨ ਬਾਜ਼ਾਰ ਇਹ ਦੂਸਰਾ ਕਦਮ ਰੱਖਿਆ, ਫਿਰ ਐਲਾਨ ਹੋਇਆ, ਕਿਹੜਾ ਐਲਾਨ ਹੋਇਆ? ਪੱਥਰ ਮਾਰੋ, ਆਏ ਮੇਰੇ ਅੱਲਾ, ਉਹ ਬਾਗੀ ਦੀ ਬਹਿਣ ਬਾਜ਼ਾਰ ਆ ਗਈ। ਇਦੂ ਐਲਾਨ ਹੋਇਆ, ਇਦੂ ਪੱਥਰਾਂ ਦੀ ਬਾਰਿਸ਼ ਵਸੀ, ਇਦੂ ਮੁਅੱਜ਼ਨ ਅਜ਼ਾਨ ਦਿੱਤੀ, ਤੇਰੀ ਮੇਰੀ ਮਾਂ ਭੈਣ ਅਗਰ ਆਪਣੇ ਘਰ 'ਚ ਬੈਠੀ ਹੋਵੇ, ਮੁਅੱਜ਼ਨ ਅਜ਼ਾਨ ਦੇਵੇ, ਕੀ ਕਰਦੀ ਹੈ ਦੱਸੋ? ਜਲਦੀ ਦੇ ਨਾਲ ਪੜ੍ਹਾਓ ਮੇਰੇ ਨਾਲ, ਮੁਕਾਣੀ ਬਣ ਕੇ ਪੜ੍ਹਦਾ ਖਲੋਤਾ, ਮੁਕਾਣੀ ਬਣ ਕੇ ਪੜ੍ਹਾਓ, ਜਲਦੀ ਦੇ ਨਾਲ ਆਪਣੇ ਸਰ ਤੇ ਚਾਦਰ ਕਰ ਦਈਏ, ਅਗਰ ਆਪਣੇ ਹੱਥ ਕੰਮ ਵਿੱਚ ਮਸਰੂਫ ਹੋਵੇ, ਫਿਰ ਨਾਲ ਅਲੀ ਨੂੰ ਆਦੀ ਮੇਰੇ ਸਰ ਤੇ ਚਾਦਰ ਕਰਾ, ਕਿਉਂ? ਅੱਲਾ ਸੋਹਣੇ ਦਾ ਨਾਂ ਚਵੀ ਰਹੀ ਹੈ, ਅਜ਼ਾਨ ਆ ਰਹੀ ਹੈ, ਇੱਕ ਗੱਲ ਦਾ ਜਵਾਬ ਦੇ, ਜਿਸ ਅਜ਼ਾਨਾਂ ਬਚਾਈਆਂ ਹਨ ਬਾਜ਼ਾਰ ਵਿੱਚ, ਉਹਦੇ ਵਾਲ ਖੁੱਲੇ, ਰੱਸੀਆਂ ਦੇ ਵਿੱਚ ਤੜਪ ਕੇ ਆ ਦੀਏ, ਤੇਰੀਆਂ ਅਜ਼ਾਨਾਂ ਬਚ ਗਈਆਂ, ਤੇਰੀਆਂ ਧੀਆਂ ਦੇ ਵਾਲ ਖੁੱਲੇ। ਜਦੋਂ ਐਲਾਨ ਹੋਇਆ ਨਾ ਪੱਥਰ ਮਾਰੋ, ਉਹ ਬਾਗੀ ਦੀ ਭੈਣ ਆ ਗਈ ਹੈ, ਜਿੱਥੇ ਸੈਯਦ ਬੈਠੇ ਹੋ, ਜੇ ਬਰਦਾਸ਼ਤ ਤੋਂ ਬਹਿਰ ਹੋ ਜਾਵੇ, ਸ਼ਬੀਰ ਦਾ ਜ਼ਾਕਿਰ ਜ਼ਮੀਨ ਕੇ ਮਾਫ਼ ਕਰ ਦੇਵੇ, ਬਾਜ਼ਾਰ ਦਾ ਇੱਕ ਐਸਾ ਮੋੜ ਆਇਆ ਹੈ ਜੋ ਬਾਜ਼ਾਰ ਦੇ ਮੋੜ 'ਚ ਅੱਬਾਸ ਦੀ ਮੁਰਸ਼ਦਜ਼ਾਦੀ ਬਹਿ ਰਹੀ ਹੈ। ਹਾਏ ਮੇਰੇ ਅੱਲਾ, ਜਦੋਂ ਬਾਜ਼ਾਰ 'ਚ ਬੈਠੀਏ, ਫਿਰ ਬਾਜ਼ਾਰ 'ਚ ਬਹਿ ਕੇ ਟੁਰੀਏ, ਕਿਤਨਾ ਟੁਰੀ, ਕਿਹੜੇ ਰੰਗ ਟੁਰੇ? ਰਿਵਾਇਤ ਦੇ ਮੁਤਾਬਿਕ ਆਉਣ ਦੀ ਮਾਂ ਬਾਜ਼ਾਰ 'ਚ ਪੌਣਾ ਮੀਲ ਇੰਝ ਟੁਰੀਏ ਜਿਵੇਂ 10 ਮੁਹਰਮ ਨੂੰ ਹੁਸੈਨ ਅਕਬਰ ਦੀ ਲਾਸ਼ ਤੇ ਟੁਰੇ। ਪੱਥਰ ਜਲ ਕੇ ਆਦੀ ਆਈ, ਸਜਾਦ ਅੱਖ ਖੋਲਣਾ, ਮੇਰੀ ਮਖਤਲ ਆ ਗਈ। ਜਦੋਂ ਸਜਾਦ ਬਦਮਾਸ਼ਾਂ ਦੇ ਵਿੱਚ ਮਾਂ ਨੂੰ ਬਾਂਹਦਾ ਡਿੱਠਾ, ਹਾਏ ਹਾਏ ਹਾਏ, ਪੂਰੀ ਮਜਲਿਸ ਭੁੱਲ ਜਾਣਾ ਤੇ ਇਹ ਸਤਰ ਯਾਦ ਰੱਖਣਾ, ਬਦਮਾਸ਼ਾਂ ਦੇ ਵਿੱਚ, ਹਾਏ ਓ ਮੇਰੇ ਅੱਲਾ, ਬਦਮਾਸ਼ਾਂ ਦੇ ਵਿੱਚ ਮਾਂ ਨੂੰ ਬਾਂਹਦਾ ਡਿੱਠਾ, ਹਾਏ ਹਾਏ, ਉਹ ਜਾਂਦੀ ਮਾਂ ਦਾ ਜਨਾਜ਼ਾ ਅੱਧੀ ਰਾਤ ਨੂੰ ਚਵਿਆ, ਇਦੂ ਸਜਾਦ ਫੁੱਫੀ ਨੂੰ ਬਾਜ਼ਾਰ 'ਚ ਬਾਂਹਦਾ ਡਿੱਠਾ, ਇਦੂ ਅੱਖਾਂ 'ਚੋਂ ਪਾਣੀ ਮੋਗਿਆ, ਖੂਨ ਜਾਰੀ ਹੋਇਆ, ਕਰਬਲਾ ਦੇ ਵਿੱਚ ਖੂਨ ਨਹੀਂ ਰੋਇਆ, ਭਾਵੇਂ ਅਕਬਰ ਨੂੰ ਬਰਛੀ ਲੱਗੀ, ਕਾਸਮ ਜਿੰਦਾ ਇਲਾਜ ਤੇ ਘੋੜੇ ਵੱਜੇ, ਚਾਚੇ ਦੇ ਬਾਜ਼ੂ ਕਲਮ ਹੋਏ, ਬਾਬੇ ਦੇ ਗਲ ਤੇ 13 ਜ਼ਰਬਾਂ ਲੱਗੀਆਂ, ਸਜਾਦ ਖੂਨ ਨਹੀਂ ਰੋਇਆ, ਉਹ ਕਦੀ ਨਾ ਰੋਵੇ ਮੇਰੇ ਮੌਲਾ ਦੀ ਅਜ਼ਾਦਾਰ, ਰਾਤ ਉਸ ਵੇਲੇ ਰੋਇਆ ਜਿਵੇਂ ਵੇਲੇ ਬਦਮਾਸ਼ਾਂ ਦੇ ਵਿੱਚ ਮਾਂ ਨੂੰ ਬਾਂਹਦਾ ਡਿੱਠਾ, ਅੱਖਾਂ 'ਚ ਪਾਣੀ ਮੁੱਕਿਆ ਤੇ ਖੂਨ ਜਾਰੀ ਹੋਇਆ, ਰਾਤ ਜਦੋਂ ਇੱਥੇ ਰੁਖਸਾਰ ਤੇ ਆਈਏ ਤੇ ਭੱਜ ਪਈਏ ਮਲਕ ਜ਼ੰਜਬਾਰ ਫਿਜ਼ ਹਸੈਨ ਗਾਜ਼ੀ ਦੀ ਭੈਣ, ਜਿਹਨੂੰ ਕਰਬਲਾ 'ਚੋਂ ਬਚਾ ਕੇ ਲੈ ਆਈਏ, ਉਹ ਸਜਾਦ ਮਰਦਾ ਪਈ ਆਈ, ਤੇਰਾ ਮਾਤਮ ਆਇਆ ਬਾਜ ਕੇ ਆਈਏ, ਸਜਾਦ ਮੁਹਾਨ ਅੱਲਾ ਕੇ ਸਾਰਾ ਦੇ ਕੇ ਪਈਆ ਦੀ ਹੈ, ਮੇਰਾ ਇਮਾਮ ਪੁੱਤਰ ਕਦੀ ਮਰਦ ਖੂਨ ਰੋਏ, ਤੇਰਾ ਮਾਤਮ ਆਇਆ ਰਾਤ ਵਧੀ ਤੇ ਸਰ ਚ ਆ ਕੇ ਇਮਾਮ ਨੇ ਫਰਮਾਇਆ ਹੈ, ਅੰਮਾ ਕਦਾਣ ਮਸਤੂਰ ਬਾਜ਼ਾਰ ਚ ਬਹਿ ਕੇ ਟੁਰੀ, ਪੁੱਤਰ ਨੂੰ ਸਾਰਾ ਦੇ ਕੇ ਆਦੀ ਸਜਾਦ ਹੌਸਲਾ ਕਰ, ਟੁਰਨਾ ਮੈਂ ਹੈ ਰੋਂਦਾ ਤੂੰ ਹੈ। ਮਖਦੂਮਾ ਫਰਮਾਇਆ ਭਾਵੇਂ ਬਾਜ਼ਾਰ ਚ ਪੱਥਰ ਲੱਗਦੇ ਪੈਣ, ਬੀਬੀ ਆਦੀ ਸਜਾਦ ਤੂੰ ਪਿੱਛੋਂ ਟੁਰ, ਮੈਂ ਅੱਗੋਂ ਟੁਰਦੀ,
ਮੈਂ ਬਿਰਾ ਬਚਾਵਣਾ, ਮੈਂ ਦੀਵਾਰਾਂ ਤੇ ਲਿਖ ਵੈਸਾਂ ਮੇਰਾ ਬਾਗੀ ਨਾਹੀ। ਮੇਰਾ ਹੁਸੈਨ ਨਮਾਜ਼ੀ ਆਈ, ਮੇਰਾ ਕਹਿਣ ਨੂੰ ਕੁਝ ਨਾ ਆਖਣ ਵਾਲਾ ਹੁਸੈਨ ਮੇਰਾ ਸਜਦੇ ਦੇ ਵਿੱਚ ਆਈ। ਜਦੋਂ ਸ਼ਿਮਰ ਨੇ ਕੁੱਠਾ ਬਾਜ਼ਾਰ ਪੜਾਂ ਦਰਬਾਰ ਪੜਾਂ, ਸਵੇ ਸਵੇ ਘੰਟੇ ਦੇ ਸਿਰਫ ਮਸਾਹਿਬ ਹਨ ਚਾਚਾ, ਸਵੇ ਸਵੇ ਘੰਟੇ ਦੇ ਸਿਰਫ ਮਸਾਹਿਬ ਹਨ। ਸਾਰਾ ਮਸਾਹਿਬ ਛੋੜ ਕੇ ਕਰੀਬ ਤੋਂ ਮੈਂ ਦੋ ਵਹਿਣ ਕਰਨ ਲੱਗਾ। ਬਾਜ਼ਾਰ ਗਈ ਦਰਬਾਰ ਗਈ, ਪੱਥਰ ਝੱਲੇ ਬਾਜ਼ਾਰ ਦੇ ਹਰ ਮੋੜ ਤੇ ਆਦੀ ਆਈ, ਮੇਰਾ ਸਜਦੇ ਦੇ ਵਿੱਚ ਆਈ। ਜਦੋਂ ਸ਼ਿਮਰ ਨੇ ਕੁੱਠਾ ਨਾਜ਼ਮ ਮਿੰਬਰ ਬੈਠੇ ਨੇ ਮੌਲਾ ਦੇ ਜ਼ਾਕਿਰ ਮੇਰੇ ਮੌਲਾ ਦੇ ਅਜ਼ਾਦਾਰ, ਪੂਰੇ ਮਜਮੇ ਨੂੰ ਪਤਾ ਲੱਗ ਵੈਸੇ ਕਿਤਨਾ ਮਸਾਹਿਬ ਆਈ, ਕਿਤਨੇ ਲਫ਼ਜ਼ ਆਣ ਜਿਹੜੇ ਛੋੜ ਕੇ ਮੈਂ ਵਹਿਣ ਦੇ ਕਰੀਬ ਆ ਗਿਆ। ਇੱਕ ਦਿਨ ਜ਼ਾਲੇ ਮਦ ਸਜਾਦ ਮੈਂ ਤੇਰੀਆਂ ਕੈਦਾਂ ਰਿਹਾ ਕਰਦਾ, ਫੁੱਫੀਆਂ ਨਾਲ ਵਤਨ ਤੇ ਖੁਸ਼ ਜਾ ਵਸ ਰਾਤ ਵਧੀਏ। ਤੇ ਇਮਾਮ ਨੇ ਫਰਮਾਓ ਜ਼ਾਲੇ ਮਾਂ ਉਹ ਵੱਸ ਸਕਦਾ ਹੈ ਜਦੀ ਮਾਂ ਦਾ ਬੁਰਕਾ ਬਦਮਾਸ਼ਾਂ ਦੇ ਵਿੱਚ ਲੈ ਜਾ। ਲਫ਼ਜ਼ ਆਉਂਦੇ ਨੇ ਯਾਰ ਪੱਥਰ ਨਹੀਂ ਆਉਂਦੇ, ਜਦੀ ਮਾਂ ਦਾ ਬੁਰਕਾ ਆਏ ਮੇਰੇ ਅੱਲਾ ਬਦਮਾਸ਼ਾਂ ਦੇ ਵਿੱਚ ਲੈ ਜਾਵੇ। ਇਮਾਮ ਤੁਰੰਤ ਮੌਲਾ ਫਰਮਾਇਆ ਮਾਂ ਜ਼ਾਲੇ ਮਾਂ ਦਾ ਮੈਂ ਕੈਦਾਂ ਰਿਹਾ ਕਰਦਾ, ਰੋ ਕੇ ਪਈ ਆਦੀ ਵਤ ਮੇਰਾ ਹੁਸੈਨ ਜਿੱਤ ਨਹੀਂ ਗਿਆ। ਸ਼ਾਮ ਜਾਵਣ ਦਾ ਮਕਸਦ ਹੀ ਬਾਈ ਬਿਰਾ ਦੀ ਮੁਹੱਬਤ ਚ ਗਈ ਸ਼ਾਮ, ਬਿਰਾ ਬਚਾਵਣ ਗਈ ਸ਼ਾਮ। ਬੀਬੀ ਆਦੀ ਸਾਡੇ ਮੁਤਾਲਬਿਨ ਸਹਿਣ ਦੱਸੇ ਤੇ ਇਮਾਮ ਤੁਰ ਪਏ ਤੇ ਮੌਲਾ ਫਰਮਾਇਆ ਸਾਡੇ ਇਹ ਮੁਤਾਲਬਿਨ ਜ਼ਾਲੇ ਮਾਂ ਦੇ ਸਾਰੇ ਮੁਤਾਲਬੇ ਪੂਰੇ ਕਰਦਾ, ਲੁੱਟ ਕਰ ਬਲਾ ਦੀ ਵਾਪਸ ਨਹੀਂ ਕਰ ਸਕਦਾ, ਲੁੱਟਣ ਵਾਲੇ ਹਾਂਡੇ ਆਏ ਲੁੱਟਣ ਬਿਸਮਿਲਾ ਕਰਾਂ, ਲੁੱਟਣ ਵਾਲੇ ਹਨ ਜ਼ਿਆਦਾ, ਕੋਈ ਕਿਥੋਂ ਦਾ ਲੁੱਟਣ ਵਾਲਾ ਕੋਈ ਕਿਥੋਂ ਦਾ ਲੁੱਟਣ ਵਾਲਾ, ਤੂੰ ਕੀਮਤ ਦੱਸ ਮੈਂ ਕੀਮਤ ਅਦਾ ਕਰਦਾ, ਮਿੱਟੀ ਤੇ ਜਣਿਆ ਬਾਕਰ ਦਾ ਬਾਬਾ। ਇਮਾਮ ਨੇ ਫਰਮਾਇਆ ਤੂੰ ਕੀਮਤ ਅਦਾ ਕਰ ਸਕਦਾ ਹੈ ਮੇਰੀ ਫੁੱਫੀ ਦਾ ਬੁਰਕਾ, ਮੇਰੀ ਭੈਣ ਸਕੀਨਾ ਦੇ ਦੌਰ ਕਹਿਦਾ ਰਿਹਾ ਹੋਈਆਂ ਤਰਾਏ ਮਾਮਲ ਬਸ਼ੀਰ ਮਹਾਰੀ ਸ਼ਰੀਕਤ ਉਲ ਹੁਸੈਨ ਮਾਮਲ ਚ ਸਵਾਰੀ, ਸੋਹਣਾ ਚੱਲਦਾ ਪਿਆ ਥੋੜਾ ਜਿਹਾ ਹੋਰ ਖੁੱਲ ਸੋ ਅੱਲਾ ਇੱਜ਼ਤ ਦੇਵੀ। ਮਾਮਲ ਚ ਆਉਣ ਦੀ ਮਾਂ ਸਵਾਰ ਹੋਈ, ਪਹਿਲੇ ਵਹਿਣ ਤੇ ਰੋਮਣ ਨਾ ਸੀ, ਮਾਤਮੀ ਤੇ ਵਾਜੇ ਬਿਹਾਏ ਤੇ ਸਿਰ ਤੇ ਮਾਤਮ ਦਾ ਪੁਰਸਾ ਬਸ਼ੀਰ ਅੰਗਾਂ ਵਧਿਆ ਮੌਲਾ ਰਾਹ ਹਿੰਦੋ। ਇੱਕ ਰਾਹ ਤੂੰ ਸਿੱਧਾ ਵਹਿੰਦੇ ਮਦੀਨੇ, ਦੂਸਰਾ ਰਾਹ ਇੱਥੋਂ ਵਹਿੰਦਾ ਕਰਬਲਾ, ਕਰਬਲਾ ਚ ਹੋ ਕੇ ਵਹਿੰਦੇ ਮਦੀਨੇ। ਸਰਕਾਰ ਤੁਸਾਂ ਇਮਾਮ ਹੋ, ਮੌਲਾ ਤੁਸਾਂ ਹੁਕਮ ਦਿਓ ਕਿਹੜਾ ਰਾਹ ਇਖਤਿਆਰ ਕਰਾਂ, ਵਤਨ ਤੇ ਬਹਿ ਕੇ ਤੇਰੀ ਹਾਇ ਨਿਕਲੀਏ। ਮਾਮਲ ਚ ਮਾਂ ਦੇ ਵਾਲ ਖੁੱਲ ਗਏ, ਬੀਬੀ ਪਹਿਲਾਂ ਵਹਿਣ ਕਰਕੇ ਆਦੀ ਸਜਾਦ ਮੇਰਾ ਖੂਨ ਰੋਣ ਵਾਲਾ ਆਬੇਦ, ਕੋਈ ਐਸਾ ਰਾਹ ਇਖਤਿਆਰ ਕਰ ਜਿਹੜਾ ਤੇਰੀ ਭੈਣ ਸਕੀਨਾ ਦੀ ਕਬਰ ਤੇ ਜਾਵੇ। ਹੱਥ ਨਾਲ ਤੇ ਮਾਤਮ ਆਵੇ, ਹੱਥ ਨਾਲ ਤੇ ਮਾਤਮ ਆਵੇ। ਬੀਬੀ ਆਦੀ ਸਜਾਦ ਕੋਈ ਸਰਾ ਇਖਤਿਆਰ ਕਰ ਜਿਹੜਾ ਗਰੀਬਾਂ ਨੇ ਕਬਰਿਸਤਾਨ ਜਾਵੇ। ਬੀਬੀ ਆਦੀ ਸਜਾਦ ਨੇ ਤੇਰੀ ਭੈਣ ਸਕੀਨਾ ਪੁੱਛਦੀ ਆਈ ਅੰਮਾ ਕਦਾਂ ਸਾਡੀਆਂ ਰੱਸੀਆਂ ਲਾਸ। ਬੀਬੀ ਆਦੀ ਸਜਾਦ ਜ਼ੇਵਰ ਲੈ ਗਿਆ ਮੈਂ ਸਕੀਨਾ ਦੀ ਕਬਰ ਤੇ ਜਾਣਾ, ਮਿੱਟੀ ਤੇ ਬਹਿ ਕੇ ਰੋਣ ਵਾਲੇ ਲੋਕੋ ਜਿਵੇਂ ਲਈਏ ਮਾਮਾ ਲਲੀ ਦੀਆਂ ਧੀਆਂ ਦੇ ਮੁਸਾਫਰਾਂ ਵਾਲੇ ਕਬਰਿਸਤਾਨ ਪਹੁੰਚਿਆ। ਕਾਂਡੀਵਾਲ ਲਾਲਿਆ ਜਿਵੇਂ ਬਜ਼ੁਰਗ ਪੜਦੇ ਹੁੰਦੇ ਹਨ, ਪਹਿਲੇ ਉੱਠ ਗੋਡੀ ਲਾਈਆ, ਦੂਸਰੇ ਉੱਠ ਗੋਡੀ ਲਾਈਆ, ਮਿੰਬਰ ਦੀ ਕਸਮ ਹੈ ਤੀਸਰੇ ਉੱਠ ਗੋਡੀ ਨਾ ਹਿਲਾਈ, ਮਾਂ ਮਹਵਾਲੇ ਚੋਂ ਲਹਿ ਆਇਆ ਯਾ ਹੁਸੈਨ ਦੇ ਦੇ ਕਬਰ ਨੂੰ ਹਾਂ ਨਾ ਲਾ ਕੇ ਆ ਦੇ ਸਕੀਨਾ, ਕਬਰ ਚੋਂ ਬਹਿਰਾ ਜ਼ੇਵਰ ਲਹਿ ਗਿਆ। ਆਵੇ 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 ਮਾਤਮ ਦੀ ਸਦਾ, ਕਬਰ ਚੋਂ ਬਹਿਰਾ ਜ਼ੇਵਰ ਲਹਿ ਗਿਆ। ਨੇਤਾ ਦੀਆਂ ਮੈਂ ਅੰਮਾ ਕਦਾਂ ਸਾਡੀਆਂ ਰੱਸੀਆਂ ਲਾਸਿਆਂ ਰੱਸੀਆਂ ਲੈ ਗਈਆਂ, ਅਸਾਂ ਵਤਨ ਤੇ ਜਾ ਰਹਾਂ ਤੇਰੀ ਆਪਣੀ ਕਿਸਮਾ ਸਾਡੇ ਆਪਣੀ ਕਿਸਮਾ ਤੈਨੂੰ ਸ਼ਾਮ ਖਾ। ਇੱਕ ਵਹਿਣ ਮੈਂ ਕਰਨਾ ਬਿਸਮਿਲਾ ਕਰਾਂ, ਮੇਰੇ ਹਿੱਸੇ ਦੀਆਂ ਮਜਲ ਸੈਂਸ ਵਹਿਣ ਤੇ ਆਉਂਦੀਆਂ ਰਹੀਆਂ। ਕਾਂਡੀਵਾਲ ਵਾਲਿਆ ਮੈਂ ਵਹਿਣ ਪਹੁੰਚਾ ਲਈਆ, ਘਰ ਤੱਕ ਰੋਸੈ ਮੁਸੱਲੇ ਤੇ ਰੋਸੈ, ਪੂਰੇ ਮਜਮੇ ਉਹ ਤੇ ਮੇਰਾ ਸਵਾਲ ਹੈ। ਬਿਰਾ ਛੋਟਾ ਵੀ ਹੋਵੇ ਲੇਕਿਨ ਵਹਿਣਾਂ ਦਾ ਹੁੰਦਾ ਮਾਣ ਹੈ, ਬਿਰਾ ਗਰੀਬ ਹੋਵੇ ਦਿਹਾੜੀ ਵਾਲਾ ਰੇੜੀ ਵਾਲਾ ਮਜ਼ਦੂਰ ਹੋਵੇ, ਭੈਣ ਵਸਦੀ ਹੋਵੇ ਭੈਣ ਬਾਦਸ਼ਾਹ ਦੇ ਘਰ ਚ ਹੋਵੇ, ਜਿੱਦਾਂ ਬਿਰਾ ਭੈਣ ਦੇ ਘਰ ਵਹਿੰਦਾ ਖਾਲੀ ਹੱਥ ਨਹੀਂ ਵਹਿੰਦਾ।
ਮੁੱਦਾ ਦੇ ਬਾਲ ਸਜਾ ਦੇ ਜ਼ੇਵਰ ਲੱਥੇ ਭੈਣ ਦੀ ਕਬਰ ਤੇ ਆਇਆ ਕੋਈ ਸ਼ੈ ਭੈਣ ਦੀ ਕਬਰ ਤੇ ਰੱਖੀਏ ਸ਼ਾਮ ਹਲ ਗਈ ਹੈ ਭੈਣ ਦੀ ਕਬਰ ਨੂੰ ਹਾਂ ਨਾ ਲਾ ਕੇ ਰੋ ਕੇ ਸਈਆ ਦਾਦਾ ਤੇਰੇ ਦੁਰ ਮੈਂ ਸ਼ਮਰ ਤੋਂ ਸਿਰ ਤੇ ਮਾਤਮ ਕਰ ਆਇਓ ਲੈ ਹੱਥ ਨਾ ਲੈ ਤੇ ਯਾਰ ਮਾਤਮ ਆਵੇ ਜੇ ਹੱਥ ਨਾ ਲੈ ਤੇ ਮਾਤਮ ਆਵੇ ਇਹੋ ਪੜੀਏ ਬਿਸਮਿਲ੍ਲਾ ਇਹੋ ਪੜ ਦਿੰਦਾ ਬੈਣ ਦੀ ਕਬਰ ਨੂੰ ਹਾਂ ਨਾ ਲਾ ਕੇ ਰੋ ਕੇ ਸਯਦਾ ਦੇ ਤੇਰੇ ਦੁਰ ਮੈਂ ਸ਼ਮਰ ਤੋਂ ਸਾਰੇ ਮਾਤਮ ਕਰੋ ਤੇਰੇ ਦੁਰ ਮੈਂ ਸ਼ਮਰ ਤੋਂ ਲੈ ਆਇਆ ਹੈ ਮੇਰੇ ਦਰਦਾਂ ਦੇ ਭਾਈ ਵਾਲੇ ਹਰ ਦੁੱਖ ਸੁੱਖ ਵਿੱਚ ਹੈ ਨਾਲ ਰਹੇ ਤੇਰਾ ਆਵੇ ਦੋ ਸ਼ੁਕਾ ਰੁਗੁਜ਼ਾਰ ਫਿਰਾ ਗੱਲ ਕੀਤੀ ਏ ਭੈਣ ਦੀ ਕਬਰ ਹਲ ਗਈ ਏ ਦੋ ਰੱਸੀਆਂ ਲੈ ਹੱਥ ਪੈਰਾਂ ਹੈ ਮਾਤਮ ਕਰਕੇ ਆਦੇ ਕਿਉਂ ਦੁਰ ਰੱਖਦਾ ਮੇਰੇ ਕਬਾਰ ਉੱਤੇ ਹਾਏ ਮੈਂ ਪਾਵਣ ਨਹੀਂ ਚਾਹੇ ਜਾ ਜੇ ਮਿਲਿਆ ਚੋਲਾ ਅਗਰ ਆਖੋ ਤਾਂ ਦੋ ਭੈਣ ਚੇਲਾ ਮਾਲੇ ਸੁਣਾਵਾਂ ਹੱਦ ਇਸ਼ਾਰਾ ਦਿਓ ਮੇਰੇ ਮੌਲਾ ਦੇ ਅਜ਼ਾਦਾਰ ਬਿਸਮਿਲ੍ਲਾ ਕਰਾਂ ਚਾਚਾ ਸਰਦਾਰ ਬਣ ਕੇ ਨਹੀਂ ਅਜ਼ਾਦਾਰ ਬਣ ਕੇ ਵੱਡਾ ਬੰਦਾ ਹੁੰਦਾ ਹੀ ਹੋਵੇ ਜਿਹੜਾ ਸ਼ਬੀਰ ਦਾ ਅਜ਼ਾਦਾਰ ਹੋਵੇ ਇਹ ਮਾਮਾ ਜਵਲੇ ਕਰਬਲਾ ਪਹੁੰਚੇ ਅਕਬਰ ਦੀ ਜਾਗੀਰ ਦੇ ਬੰਨੇ ਤੇ ਸਜਾਦ ਪਹੁੰਚਿਆ ਸੈਯਦ ਪਹਿਲਾ ਵੈਣ ਕੀਤਾ ਜਾਂ ਬਾਬੇ ਦੀ ਸਰੀ ਹਲ ਗਈ ਹੈ ਦੋਵੇਂ ਹੱਥ ਮੱਥੇ ਤੇ ਰੱਖਿਆ ਸੈਯਦ ਦਾਦਾ ਬਾਬਾ ਕਹਿਦੇ ਪੁੱਤਰ ਦਾ ਸਲਾਮ ਯਾਰ ਹਰ ਬੰਦਾ ਕੁਰਲਾਵੇ ਸੈਯਦ ਅਗਲਾ ਵੈਣ ਕਰਕੇ ਆਦੇ ਬਾਬਾ ਉਹ ਜ਼ੈਨਬ ਵੱਲ ਆਈਏ ਜਾਂਦੇ ਇਸਤਕਬਾਲ ਵਾਸਤੇ ਫਿਰਾ ਉੱਠਦੇ ਆਵੇ ਸੈਯਦ ਆਦੇ ਅਕਬਰ ਫਿਰਾ ਪਾਲਣ ਵਾਲੀ ਮਾਂ ਵੱਲ ਆਏ ਬਜ਼ੁਰਗ ਬੰਦ ਪੜਦੇ ਆਣ ਮਜਲਸਾਂ ਮੁੱਕ ਵਹਿੰਦੀਆਂ ਬਜ਼ੁਰਗ ਪੜਦੇ ਆਣ ਆਈਆਂ ਚਿਹਲਾ ਮਕਰਾ ਬਿਰਾਵਾਂ ਦਾ ਤਰਾਏ ਭੈਣਾ ਕੈ ਨਿਭਾ ਕੇ ਬਹੁ ਔਖੀਆਂ ਲੱਥੀਆਂ ਆਇਓ ਮਹਮਲਾ ਤੋਂ ਅਕਬਰ ਦੇ ਸ਼ਹਿਰ ਰਿਚ ਆ ਕੇ ਬਹੁ ਰੁਨੀਆਂ ਕਬਾ ਇਹ ਕਾਂਡੀਵਾਲ ਦਾ ਮਿਆਰ ਨਹੀਂ ਪੜਾ ਚੇਲਮ ਤੇ ਤੇਰੀ ਹਾਇ ਨਾ ਨਿਕਲੇ ਆਪਣੇ ਮਿਆਰ ਤੇ ਆ ਜ਼ਿੰਦਗੀ ਦਾ ਪਤਾ ਕੋਈ ਨਹੀਂ ਹਾਥੇ ਅਬਾਸ ਦੀ ਅਮਾਨਤ ਸਜਾਤ ਸਰ ਤੇ ਹੋਵੇ ਜਾਂ ਸੀਨੇ ਤੇ ਹੋਵੇ ਜਾਬੇਰੀ ਬਣੇ ਅਬਦੁੱਲਾ ਅੰਸਾਰੀ ਚਾਚਾ ਕਬਰੇ ਹੁਸੈਨ ਤੇ ਮੱਥਾ ਰੱਖ ਕੇ ਬੈਠਾ ਹੈ ਉਹ ਜਿਹਦੇ ਹੱਥ ਮਾਤਮ ਦੀ ਲਕੀਰ ਹੈ ਜਾਬੇ ਰਾਦਾ ਮੈਂ ਭੱਜ ਕੇ ਆਇਆ ਕਿਹੋ ਜਿਹਾ ਮੁਸਾਫਿਰ ਹੈ ਜਿਹਦੀ ਅੱਖਾਂ ਚੋਂ ਖੂਨ ਜਾ ਰਹੀ ਹੈ ਜਾਬਿਰ ਕਰੀਬ ਆ ਕੇ ਆਦਮ ਮੁਸਾਫਿਰਾ ਮਹਮਲ ਰੋ ਜਾਬਿਰਾ ਦੇ ਕਹਿ ਦਿਆ ਤੈਨੂੰ ਪਤਾ ਹੀ ਨਹੀਂ ਕਰਬਲਾ ਟਿੱਬੇ ਨਹੀਂ ਰਹਿ ਕਰਬਲਾ ਮੁਹੱਲਾ ਬਣ ਗਿਆ ਜਾਬਿਰਾ ਦੇ ਮੁਸਾਫਿਰਾ ਇਸ ਨਗਰੀ ਦੇ ਦੋ ਸਰਦਾਰ ਹਨ ਵੱਡਾ ਕਹਿ ਨੂੰ ਕੁਝ ਨਹੀਂ ਆਦਾ ਜਾਬਿਰ ਆਖਿਆ ਵੱਡਾ ਕਹਿ ਨੂੰ ਕੁਝ ਨਹੀਂ ਆਦਾ ਸਜਾਦ ਮਿੱਟੀ ਤੇ ਜਣਿਆ ਹੈ ਸਈਆਦਾ ਦੇ ਜਾਬਿਰਾ ਵੱਡਾ ਕਹਿ ਨੂੰ ਕੁਝ ਆਖਿਆ ਭੈਣਾ ਰੱਸੀਆਂ ਪਾ ਕੇ ਸ਼ਾਮ ਨਾ ਜਾਵੇ ਨਾ ਜਿਹੜੀ ਹਰ ਮੋੜ ਤੇ ਆਦੀ ਆਈ ਗਾਜ਼ੇ ਫਿਰਾ ਹਰ ਬੰਦਾ ਸ਼ਾਮਿਲ ਹੋਵੇ ਮੁਕਾਣ ਰੋਵਣ ਵਾਲੇ ਲੋਕ ਜਾਬਿਰ ਅੱਗਾਂ ਵਧਿਆ ਮੁਸਾਫਿਰਾ ਜਿਹੜਾ ਇਸ ਨਗਰੀ ਦਾ ਜਰਨੈਲ ਉਹਦਾ ਹੁਕਮ ਹੈ ਇੱਥੋਂ ਕੋਈ ਸਵਾਰ ਸਵਾਰੇ ਤਾਂ ਨਾ ਗੁਜ਼ਰਿਆ ਮੇਰੇ ਹਿੱਸੇ ਦੀਆਂ ਸੈਕੜਾਂ ਮਜਲ ਸਾਈਂ ਸਵੈਣ ਤੇ ਆਉਂਦੀਆਂ ਰਹੀਆਂ ਇਮਾਮ ਅੱਗਾਂ ਵਧਿਆ ਸੈਯਦਾ ਦਾ ਜਾਬਿਰਾ ਜਿਹੜਾ ਇਸ ਨਗਰੀ ਦਾ ਜਰਨੈਲ ਹੈ ਉਹਦਾ ਨਾਮ ਕਿਆ ਹੈ ਜਾਬਿਰਾ ਦੇ ਬਿਸਮਿਲ੍ਲਾਹ ਰਹਿਮਾਨ ਰਹੀਮ ਜਰਨੈਲ ਦਾ ਨਾਂ ਅਬਾਸ ਗਾਜ਼ੀ ਦਾ ਨਾਂ ਆਇਆ ਮਾਮਲ ਚ ਸੈਣ ਵਾਲ ਖੋਲੇ ਰੋ ਕੇ ਆਦੀਏ ਜਾਗੀ ਰਹੇ ਮੇਰੇ ਹਾਏ ਅਕਬਰ ਦੇ ਗਾਜ਼ੀ ਰੋ ਬਜਮਾਨ ਉਹ ਜਾਗੀ ਰਹੇ ਮੇਰੇ ਹਾਚਾ ਹੋ ਜਿਤਨੇ ਹਲਕੇ ਦੇ ਮਾਤਮੇ ਹੋ ਜਿਹਦੇ ਘਰ ਤੇ ਗਾਜ਼ੀ ਦਾ ਅੱਲਾ ਮੈਂ ਜਿਹਦੇ ਘਰ ਤੇ ਅਬਾਸ ਦਾ ਅੱਲਾ ਮੈਂ ਯਾਰ ਮਾਤਮੇ ਇਹੋ ਹੱਥ ਸਿਰ ਤੇ ਰੱਖ ਜਿਹਦੇ ਹੱਥ ਤੇ ਅਬਾਸ ਦਾ ਅੱਲਾ ਮੈਂ ਜ਼ਿੰਦਗੀ ਦਾ ਪਤਾ ਕੋਈ ਨਹੀਂ ਇੱਕ ਨੋਵਾ ਚੇਲਾ ਮਾਲਾ ਸਾਰੇ ਵਹਿਣੇ ਛੋੜ ਕੇ ਚਾਚਾ ਇੰਨੇ ਪੜਦਾ ਆਉਣ ਦੀ ਮਾਂ ਮਾਮਾ ਲਈ ਚੁਲੱਥੀ ਏ
ਮਾਮਾ ਅਲੀ ਚੁੱਲ ਥੀਏ ਸਿੱਧਾ ਹੁਸੈਨ ਦੀ ਜ਼ਰੀ ਤੇ ਗਈ ਹੈ। ਜ਼ਰੀ ਨੂੰ ਹਾਂ ਨਾ ਲਾ ਕੇ ਰੋ ਕੇ ਪਈਆ ਦੀ ਸ਼ਾਮ ਦੀ ਕੈਦਣ ਆਈ ਵੇ ਪਰਦੇਸੀਆ ਵੇਰ ਸਾਰੇ ਪੁਰਸਾ ਦੇ ਹੋ ਸ਼ਾਮ ਦੀ ਕੈਦਣ ਆਈ ਵੇ ਪਰਦੇਸੀਆ ਵੇਰ ਭੈਣ ਦੀ ਹੋਈ ਰਿਹਾਈ ਵੇ ਪਰਦੇਸੀਆ ਵੇਰ ਇੱਕ ਵਾਰੀ ਸੈਣ ਸੱਜੇ ਵੇਖਿਆ ਹੈ ਵੱਤ ਖੱਬੇ ਵੇਖਿਆ ਹੈ ਰੋ ਕੇ ਪਈਆ ਦੀਏ ਆਪਣੇ ਪੁੱਤਰ ਤਾਂ ਕੋਲ ਸਮਾਨ ਮੇਰੇ ਪੁੱਤਰ ਕਿੱਥੋਂ ਦਫਨਾਏ ਕੋਈ ਕੱਬਰ ਨਜ਼ਾਰ ਨਾ ਆਏ ਮੌਲਾ ਇਬਾਦਤ ਕਬੂਲ ਫਰਮਾ।